ਪ੍ਰੋਗਰਾਮ ਅੱਜ ਦੀ ਗੱਲ 'ਚ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਪਿਆਰੇ ਦਰਸ਼ਕੋ, ਅੱਜ ਦਾ ਸਾਡਾ ਵਿਸ਼ਾ ਹੈ ਜਾਗੋ ਗਾਹਕ ਜਾਗੋ ਇੱਕ ਚਰਚਾ। ਸਾਨੂੰ ਸਭ ਨੂੰ ਕਿਸੇ ਨਾ ਕਿਸੇ ਕੰਮ ਲਈ ਦੁਕਾਨ 'ਤੇ ਜਾਣਾ ਪੈਂਦਾ, ਘਰ ਦਫ਼ਤਰ ਵਾਸਤੇ ਕੋਈ ਨਾ ਕੋਈ ਖਰੀਦਦਾਰੀ ਕਰਨੀ ਪੈਂਦੀ ਹੈ, ਰਾਸ਼ਨ ਤੋਂ ਲੈ ਕੇ ਲਗਜ਼ਰੀ ਤੱਕ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਦੁਕਾਨ ਜਾਂ ਮੌਲ 'ਤੇ ਜਾਂਦੇ ਹਾਂ। ਅਤੇ ਇੱਕ ਗਾਹਕ ਦੇ ਤੌਰ 'ਤੇ, ਖਪਤਕਾਰ ਦੇ ਤੌਰ 'ਤੇ ਸਾਡੇ ਕੁਛ ਹੱਕ ਵੀ ਨੇ, ਸਾਡੀ ਕੁਝ ਜਾਣਕਾਰੀ ਵੀ ਚਾਹੀਦੀ ਹੈ। ਇਸ ਦੇ ਬਾਰੇ ਗੱਲਬਾਤ ਅਸੀਂ ਅੱਜ ਕਰਾਂਗੇ ਇਸ ਪ੍ਰੋਗਰਾਮ ਦੇ ਵਿੱਚ। ਅਤੇ ਸਾਡੇ ਮਾਹਿਰ ਮਹਿਮਾਨ ਜਿਹੜੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਨੇ, ਉਹ ਹਨ ਪਹਿਲੇ ਸਾਡੇ ਮਹਿਮਾਨ ਸ਼੍ਰੀ ਸੰਜੀਵਨ ਸਿੰਘ ਡਡਵਾਲ ਜੀ, ਜਿਹੜੇ ਕਿ ਸੇਵਾ ਮੁਕਤ ਮੁੱਖ ਅਧਿਆਪਕ ਹਨ ਅਤੇ ਸਮਾਜਿਕ ਜਾਗਰੂਕਤਾ ਦੇ ਬਾਰੇ 'ਚ ਸਮੇਂ ਸਮੇਂ 'ਤੇ ਬਹੁਤ ਸਾਰੀ ਆਪਣਾ ਯੋਗਦਾਨ ਪਾਉਂਦੇ ਨੇ। ਸਾਡੇ ਦੂਸਰੇ ਮਾਹਿਰ ਮਹਿਮਾਨ ਹਨ ਮੁੱਖ ਅਧਿਆਪਕ ਸ਼੍ਰੀ ਰਕੇਸ਼ ਮਹਿਤਾ ਜੀ, ਜਿਹੜੇ ਕਿ ਗੌਰਮੈਂਟ ਸੀਨੀਅਰ ਸੈਕੰਡਰੀ ਗੌਰਮੈਂਟ ਹਾਈ ਸਕੂਲ ਨੁੱਸੀ ਦੇ ਵਿੱਚ ਬਤੌਰ ਮੁੱਖ ਅਧਿਆਪਕ ਕੰਮ ਕਰ ਰਹੇ ਨੇ। ਅਤੇ ਭਾਰਤੀ ਮਾਨਕ ਬਿਊਰੋ ਆਫ ਇੰਡੀਅਨ ਸਟੈਂਡਰਡ ਦੀ ਖਪਤਕਾਰ ਜਾਗਰੂਕਤਾ ਮੁਹਿੰਮ ਦਾ ਬਹੁਤ ਸਰਗਰਮ ਹਿੱਸਾ ਨੇ। ਅਤੇ ਮੈਂ ਦੋਨਾਂ ਮਹਿਮਾਨਾਂ ਦਾ ਸਵਾਗਤ ਕਰਦਿਆਂ ਹੋਇਆਂ ਪ੍ਰੋਗਰਾਮ ਦੀ ਸ਼ੁਰੂਆਤ ਕਰਨੀ ਚਾਹਾਂਗੀ। ਅਤੇ ਉਂਝ ਵੀ ਜਿਹੜੇ ਸਾਡੇ ਦਰਸ਼ਕ ਘਰਾਂ 'ਚ ਬੈਠੇ ਨੇ, ਜਦੋਂ ਕਿਤੇ ਹੁਣ ਅੱਗੇ ਤੋਂ ਕਿਤੇ ਦੁਕਾਨ ਜਾਂ ਕਿਤੇ ਮੌਲ 'ਤੇ ਜਾਣ, ਅਤੇ ਉਹਨਾਂ ਨੂੰ ਕੁਛ ਇਹੋ ਜਿਹੀਆਂ ਅਸੀਂ ਜਾਣਕਾਰੀ ਦੇਣਾ ਚਾਹਾਂਗੇ ਕਿ ਉਹ ਕਿਧਰੇ ਵੀ ਕੋਈ ਵੀ ਉਹਨਾਂ ਨੂੰ ਜਿਹੜੀ ਚੀਜ਼ ਵਸਤੂ ਖਰੀਦ ਰਹੇ ਆ ਉਹਦੇ ਵਿੱਚ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਉਠਾਉਣਾ ਪਵੇ। ਇਸੇ ਵਿਸ਼ੇ 'ਤੇ ਚਰਚਾ ਕਰਨ ਲਈ ਜਾਗੋ ਗਾਹਕ ਜਾਗੋ 'ਤੇ ਅੱਜ ਅਸੀਂ ਗੱਲ ਕਰਨੀ ਹੈ। ਅਤੇ ਸਭ ਤੋਂ ਪਹਿਲਾਂ ਸੰਜੀਵਨ ਸਿੰਘ ਡਡਵਾਲ ਜੀ, ਮੈਂ ਤੁਹਾਨੂੰ ਪੁੱਛਣਾ ਚਾਹਾਂਗੀ ਕਿ ਜਿਹੜੀ ਭਾਰਤੀ ਮਾਨਕ ਬਿਊਰੋ ਹੈ, ਜਿਹਨੂੰ ਅਸੀਂ BIS ਵੀ ਕਹਿ ਦਿੰਦੇ ਹਾਂ, ਉਹਦਾ ਕੀ ਮਤਲਬ ਹੈ ਜਾਂ ਉਹ ਆਮ ਲੋਕਾਂ ਵਾਸਤੇ ਕਿਵੇਂ ਲਾਹੇਵੰਦ? ਮੈਡਮ, ਭਾਰਤੀ ਮਾਨਕ ਬਿਊਰੋ ਇੱਕ ਸਟੈਂਡਰਡ, ਸਾਡੇ ਦੇਸ਼ ਦੀ ਸਟੈਂਡਰਡ ਬੋਡੀ ਹੈ ਜਿਹੜੀ ਕਿ ਹਰ ਚੀਜ਼ ਲਈ ਮਾਨਕ ਨਿਰਧਾਰਿਤ ਕਰਦੀ ਹੈ। ਹੁਣ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ, ਉਸ ਤੋਂ ਪਹਿਲਾਂ ਸਾਡੇ ਦੇਸ਼ ਦੇ ਵਿੱਚ ਜ਼ਿਆਦਾਤਰ ਜਿਹੜੇ ਉਤਪਾਦ ਸੀ ਵਿਦੇਸ਼ਾਂ ਤੋਂ ਬਣ ਕੇ ਆਉਂਦੇ ਸੀ। ਇੱਥੋਂ ਤੱਕ ਕਿ ਘਰ 'ਚ ਬਣਨ ਵਾਲੀਆਂ ਚੀਜ਼ਾਂ, ਭਾਂਡੇ ਵੀ ਉਹ ਵਿਦੇਸ਼ਾਂ ਦੇ ਹੁੰਦੇ ਸੀ ਕਿਉਂਕਿ ਸਾਡਾ ਦੇਸ਼ ਗੁਲਾਮ ਸੀ। ਪਰ ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਸਾਡੀਆਂ ਸਰਕਾਰਾਂ ਨੇ ਸੋਚਿਆ ਕਿ ਸਾਡੇ ਕੋਲ ਵੀ ਇੱਕ ਕੋਈ ਇਸ ਤਰ੍ਹਾਂ ਦਾ ਅਦਾਰਾ ਹੋਣਾ ਚਾਹੀਦਾ ਹੈ ਜਿਹੜਾ ਇੱਕ ਵਧੀਆ ਮਾਨਕ ਨਿਰਧਾਰਿਤ ਕਰੇ। ਅਤੇ ਉਸ ਸਮੇਂ ISI ਇੰਡੀਅਨ ਸਟੈਂਡਰਡ ਇੰਸਟੀਚਿਊਟ ਦੀ ਸਥਾਪਨਾ ਕੀਤੀ ਗਈ। ਅਤੇ ਉਸ ਦਾ ਉਦੇਸ਼ ਸੀ ਕਿ ਇਹਦੇ ਵਿੱਚ ਹਰ ਤਰ੍ਹਾਂ ਦੇ ਮਾਰ ਵੀ ਰੱਖੇ ਗਏ ਤਾਂ ਕਿ ਜਿਹੜਾ ਖਪਤਕਾਰ ਕੋਲ ਜਿਹੜੀ ਚੀਜ਼ ਪਹੁੰਚਣੀ ਹੈ ਉਹ ਇੱਕ ਚੰਗੀ ਗੁਣਵੱਤਾ ਵਾਲੀ ਹੋਵੇ। ਅਤੇ ਕਾਫ਼ੀ ਚਿਰੇ ਰਿਹਾ ਇਸਦਾ ਨਾਂ ISI। ਅੱਜ ਵੀ ਜੇ ਤੁਸੀਂ ISI ਦਾ ਸਾਈਨ ਦੇਖਦੇ ਹੋ ਨਾ, ਤਾਂ ਭਾਵੇਂ ਮਹਿਕਮੇ ਦਾ ਨਾਂ ਬਦਲ ਗਿਆ ਕਿਉਂਕਿ ਇੱਕ ਇੰਸਟੀਚਿਊਟ ਜਿਹੜਾ ਹੈ, ਇੱਕ ਛੋਟੀ ਸੰਸਥਾ ਜਿਵੇਂ ਆਪਾਂ ਸਕੂਲ ਜਾਂ ਕਾਲਜ ਕਹਿ ਲੈਂਦੇ ਹਾਂ, ਪਰ ਇਹ ਜਿਹੜੀ ਹੈ ਇਹ ਤਾਂ ਹੁਣ ਸਾਰੇ ਦੇਸ਼ ਨੂੰ ਕਵਰ ਕਰਦੀ ਹੈ। ਅਤੇ ਉਹ ਇਸ ਕਰਕੇ 1985 ਦੇ ਵਿੱਚ ਫਿਰ ਇਹਦਾ ਨਾਂ ਬਦਲ ਕੇ ਉਹਨਾਂ ਨੇ ਕੀ ਭਾਰਤੀ ਮਾਨਕ ਬਿਊਰੋ ਕਰ ਦਿੱਤਾ, ਬਿਊਰੋ ਆਫ ਇੰਡੀਅਨ ਸਟੈਂਡਰਡ ਕਰ ਦਿੱਤਾ। ਅਤੇ ਨਿਸ਼ਾਨ ਅੱਜ ਵੀ ਉਹੀ ਚੱਲ ਰਿਹਾ ਜਿਹੜਾ 1947 ਦੇ ਵਿੱਚ ਬਣਾਇਆ ਸੀ। ਅਤੇ ਅੱਜ ਵੀ ਜਿਹੜੀ ਚੀਜ਼ ਹੈ ਔਰ ਇਹਦੇ ਮਾਨਕ ਜਿਹੜੇ ਹੈ ਭਾਰਤੀ ਮਾਨਕ ਬਿਊਰੋ ਜਿਹੜਾ ਹੈ ਉਹ ਨਿਰਧਾਰਿਤ ਕਰਦਾ ਹੈ। ਅਤੇ ਜਿਹਨੇ ਉਤਪਾਦਨ ਕਰਨਾ ਹੈ, ਜਿਹਨੇ ਮੰਨ ਲਓ ਫੈਕਟਰੀ 'ਚ ਜਿਵੇਂ ਆ ਚਾਹੇ ਪਾਣੀ ਦੀ ਬੋਤਲ ਪਈ ਹੈ ਇਹ ਬਣਾਉਣੀ ਹੈ, ਉਹਨੇ ਉਹ ਮਾਨਕ ਜਿਹੜੇ ਹੈ ਭਾਰਤੀ ਮਾਨਕ ਬਿਊਰੋ ਦੁਆਰਾ ਦਿੱਤੇ ਗਏ ਮਾਨਕਾਂ ਦੇ ਆਧਾਰ 'ਤੇ ਬਣਾਉਣੀ ਹੈ, ਉਹਦੇ ਕੋਲ ਵੀ ਮਾਹਰ ਹੈਗੇ ਅਤੇ ਉਸ ਤੋਂ ਬਾਅਦ ਬਣਨ ਤੋਂ ਬਾਅਦ ਫਿਰ ਵਿਭਾਗ ਨੇ ਵੀ ਉਹਨੂੰ ਚੈੱਕ ਕਰਨਾ ਹੈ। ਰਕੇਸ਼ ਮਹਿਤਾ ਜੀ, ਜਦੋਂ ਤੁਸੀਂ ਖੁਦ ਇੱਕ ਮੈਂਬਰ ਦੇ ਤੌਰ 'ਤੇ ਜਾਂ ਤੁਸੀਂ ਇੱਕ ਸਰਗਰਮ ਵਰਕਰ ਦੇ ਤੌਰ 'ਤੇ ਵੀ ਕੰਮ ਕਰ ਰਹੇ ਹੋ BIS ਦੇ ਨਾਲ ਜੁੜੇ ਹੋਏ ਹੋ, ਤਾਂ ਤੁਸੀਂ ਇਹ ਆਮ ਜਿਹੜੇ ਸਾਡੇ ਦੁਕਾਨਦਾਰ ਕੋਲ ਆਪਾਂ ਜਾਂਦੇ ਖਪਤਕਾਰ ਨੇ ਜਿਹੜੇ, ਉਹਨਾਂ ਨੂੰ ਕਿਸ ਤਰ੍ਹਾਂ ਦਾ ਇਹਦਾ ਸੁਨੇਹਾ ਦੇਣਾ ਚਾਹੋਗੇ ਕਿ ਉਹ ਕਿਵੇਂ ਜਾਗਰੂਕ ਹੋਣ BIS ਤੋਂ? ਦੇਖੋ, ਜਾਗੋ ਗ੍ਰਾਹਕ ਜਾਗੋ, ਜਾਣੇਗੀ ਦੁਨੀਆ ਤਾਂ ਹੀ ਬਦਲੇਗੀ ਦੁਨੀਆ। ਜਾਣਨ ਦਾ ਜਿਹੜਾ ਅਧਿਕਾਰ ਹੈ ਖਪਤਕਾਰ ਦਾ,
ਅਧਿਕਾਰ ਹੈ ਅਤੇ ਹਰ ਇੱਕ ਖਪਤਕਾਰ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਮੈਂ ਜਿਹੜਾ ਪ੍ਰੋਡਕਟ ਖਰੀਦ ਰਿਹਾ ਹਾਂ ਉਹ ਕਿਸ ਕੁਆਲਿਟੀ ਦਾ ਹੈ। ਹਰ ਇੱਕ ਖਪਤਕਾਰ ਦਾ ਇਹ ਉਦੇਸ਼ ਹੁੰਦਾ ਹੈ ਕਿ ਮੈਂ ਇੱਕ ਵਧੀਆ ਕੁਆਲਿਟੀ ਦਾ ਪ੍ਰੋਡਕਟ ਖਰੀਦਾਂ, ਲੇਕਿਨ ਇੱਕ ਵਧੀਆ ਪ੍ਰੋਡਕਟ ਤੋਂ ਭਾਵ ਕੀ ਹੈ? ਕਿਉਂਕਿ ਇੱਕ ਖਪਤਕਾਰ ਜਿਹੜਾ ਹੈ ਉਹ ਇੰਨਾ ਸਮਝਦਾਰ ਨਹੀਂ ਹੁੰਦਾ ਕਿ ਉਹ ਕੁਆਲਿਟੀ ਜਿਹੜੀ ਹੈ ਉਹ ਚੰਗੀ ਤਰ੍ਹਾਂ ਵੇਖ ਸਕੇ। ਇਸ ਦੇ ਲਈ ਉਹ ਕੀ ਕਰਦੇ ਹੈਗੇ ਨੇ, ਭਾਰਤੀ ਮਾਨਕ ਬਿਊਰੋ ਇੱਕ ਅਜਿਹੀ ਸੰਸਥਾ ਹੈ ਜੋ ਖਪਤਕਾਰ ਦੀ ਇਸ ਸਮੱਸਿਆ ਨੂੰ ਦੂਰ ਕਰਦੀ ਹੈ। ਉਹਨਾਂ ਕੋਲ ਵਿਸ਼ਾ ਮਾਹਰਾਂ, ਉਹਨਾਂ ਕੋਲ ਮਾਹਰਾਂ ਦਾ ਇੱਕ ਪੈਨਲ ਹੁੰਦਾ ਹੈ। ਉਹ ਪੈਨਲ ਹਰ ਇੱਕ ਪ੍ਰੋਡਕਟ ਦੇ ਸਟੈਂਡਰਡ ਨਿਰਧਾਰਿਤ ਕਰਦਾ ਹੈ। ਜਦੋਂ ਸਟੈਂਡਰਡ ਨਿਰਧਾਰਿਤ ਕਰ ਦਿੱਤੇ ਜਾਂਦੇ ਹਨ, ਉਹ ਸਟੈਂਡਰਡ ਜਿਹੜੇ ਨੇ ਮੈਨੂਫੈਕਚਰਰ ਨੂੰ ਦਿੱਤੇ ਜਾਂਦੇ ਹਨ। ਮੈਨੂਫੈਕਚਰਰ ਉਹਨਾਂ ਸਟੈਂਡਰਡ ਨੂੰ ਧਿਆਨ 'ਚ ਰੱਖ ਕੇ ਆਪਣਾ ਪ੍ਰੋਡਕਟ ਤਿਆਰ ਕਰਦੇ ਹਨ। ਫਿਰ ਉਹਨਾਂ ਪ੍ਰੋਡਕਟਸ ਨੂੰ ਸੈਂਪਲ ਲੈ ਕੇ ਉਹਨਾਂ ਦੇ ਚੈੱਕ ਕੀਤੇ ਜਾਂਦੇ ਹਨ, ਉਹਨਾਂ ਦੀ ਪਰਖ ਕੀਤੀ ਜਾਂਦੀ ਹੈ। ਜਦੋਂ ਪਰਖ 'ਤੇ ਖਰੇ ਉਤਰਦੇ ਹਨ, ਫਿਰ ਉਹਨਾਂ 'ਤੇ BIS ਜਿਹੜਾ ਬਿਊਰੋ ਆਫ ਇੰਡੀਅਨ ਸਟੈਂਡਰਡ ਹੈ ਉਹਨਾਂ ਨੂੰ ਸਰਟੀਫਾਈਡ ਕਰਦਾ ਹੈ ਅਤੇ ਆਪਣਾ ਜਿਹੜਾ ਲੋਗੋ ਉਹਨਾਂ 'ਤੇ ਲਗਾਉਂਦਾ ਹੈ। ਮਤਲਬ ਇਹ ਇੱਕ ਬੜੀ ਲੰਬੀ ਪ੍ਰਕਿਰਿਆ ਹੈ, ਜਿਸ ਤੋਂ ਬਾਅਦ ਇਹ ਕੋਈ ਵੀ ਜਿਹੜੀ ਵਸਤੂ ਅਸੀਂ ਕੋਈ ਦੁਕਾਨਦਾਰ ਵੇਚ ਰਿਹਾ ਉਹਨੇ ਉਹਦੇ ਲਈ ਬਹੁਤ ਸਾਰੀਆਂ ਮਾਨਤਾਵਾਂ ਨੇ ਜਿਹੜੀਆਂ ਉਹਨੂੰ ਪੂਰੀਆਂ ਕਰਨੀਆਂ ਪੈਂਦੀਆਂ। ਤੁਸੀਂ ਇਹ ਦੇਖੋ ਕਿ ਇਹਦੇ 'ਚ ਖਪਤਕਾਰ ਨੂੰ ਕਿੰਨਾ ਜ਼ਿਆਦਾ ਫਾਇਦਾ ਹੋ ਰਿਹਾ ਹੈ ਕਿ ਇੱਕ ਖਪਤਕਾਰ ਹੈ। ਮੰਨ ਲਓ ਮੇਰੇ ਕੋਲ ਪਾਣੀ ਦੀ ਇੱਕ ਬੋਤਲ ਹੈ, ਹੁਣ ਤੁਸੀਂ ਮੈਂ ਪਾਣੀ ਦੀ ਬੋਤਲ ਖਰੀਦਣੀ ਹੈ, ਮੈਨੂੰ ਇਹ ਨਹੀਂ ਪਤਾ ਕਿ ਇਹ ਕਿਸ ਕੁਆਲਿਟੀ ਦਾ, ਮੈਨੂੰ ਚਾਹੀਦਾ ਕਿ ਇਹ ਵਧੀਆ ਕੁਆਲਿਟੀ ਦਾ ਹੋਵੇ। ਮੈਂ ਵੇਖ ਕੇ ਤਾਂ ਨਹੀਂ ਇਹ ਪਤਾ ਲਗਾ ਸਕਦਾ ਕਿ ਇਹ ਵਧੀਆ ਕੁਆਲਿਟੀ ਦਾ ਹੈ ਅਤੇ ਮੈਨੂੰ ਟੇਸਟ ਵੀ ਨਹੀਂ ਕਰਾਂਗਾ ਕਿਉਂਕਿ ਇਹ ਸੀਲਡ ਹੈ। ਹੁਣ ਇਹ ਕੰਮ ਮੇਰੇ ਲਈ ਕੌਣ ਕਰ ਰਿਹਾ ਵਾ? ਖਪਤਕਾਰ ਲਈ ਇਹ ਕੰਮ ਕਰ ਰਿਹਾ ਵਾ ਭਾਰਤੀ ਮਾਨਕ ਬਿਊਰੋ। ਭਾਰਤੀ ਮਾਨਕ ਬਿਊਰੋ ਜਿਹੜਾ ਵਾ ਇਹਦੀ ਪਰਖ ਕਰਦਾ ਵਾ, ਉਹ ਇਹਦੇ ਲਈ ਸਟੈਂਡਰਡ ਨਿਰਧਾਰਿਤ ਕਰਦਾ ਵਾ। ਇੱਕ ਆਮ ਬੰਦਾ ਜਿਹੜਾ ਵਾ ਉਹਨਾਂ ਸਟੈਂਡਰਡ ਨੂੰ ਨਹੀਂ ਜਾਣਦਾ, ਉਹ ਨਹੀਂ ਜਾਣਦਾ ਕਿ ਪਾਣੀ ਦੀ pH ਕਿੰਨੀ ਹੋਏਗੀ, ਉਹਦੀ TDS ਵੈਲਿਊ ਕੀ ਹੋਏਗੀ, ਇਹਦੇ 'ਚ ਕਿਹੜੇ ਮਾਈਕਰੋ ਔਰਗੈਨਿਜ਼ਮ ਨਹੀਂ ਹੋਣੇ ਚਾਹੀਦੇ ਆ, ਇਹਦੇ 'ਚ ਕਲੋਰੀਨ ਦਾ ਕੰਟੈਂਟ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ। ਇਹ ਸਾਰਾ BIS ਜਿਹੜੀ ਹੈ ਇਹ ਸਾਰਾ ਕੰਮ BIS ਕਰਦਾ ਹੈ। ਮਤਲਬ ਤੁਸੀਂ ਇਹ ਦੇਖੋ ਕਿ ਜੇਕਰ ਅਸੀਂ ਇਹ ਦੇਖੀਏ ਕਿ ਅਸੀਂ ਇਹ ਜਿਹੜੀ ਪਾਣੀ ਦੀ ਜਿਹੜੀ ਪਰਖ ਜੇ ਅਸੀਂ ਖੁਦ ਵੀ ਕਰਨੀ ਹੋਵੇ ਨਾ, ਇਹਦੇ ਲਈ 35 ਤੋਂ ਲੈ ਕੇ 40 ਤਰ੍ਹਾਂ ਦੇ ਟੈਸਟ ਹੁੰਦੇ ਨੇ ਤੇ ਉਹਨਾਂ ਟੈਸਟਾਂ ਦੇ ਤਕਰੀਬਨ 25-30 ਹਜ਼ਾਰ ਦਾ ਖਰਚਾ ਆਉਂਦਾ। ਹਾਂ, ਡਡਵਾਲ ਸਾਹਿਬ ਵੱਲ ਮੈਂ ਆਵਾਂਗੀ ਇਸ ਸਵਾਲ ਨੂੰ ਲੈ ਕੇ ਕਿ ਜਿਵੇਂ ਇਹਨੇ ਦੱਸਿਆ ਕਿ BIS ਜਿਹੜੀ ਆ ਮਾਨਤਾ ਦੇਣ ਵਾਲੀ ਇੱਕ ਇਸ ਤਰ੍ਹਾਂ ਦੀ ਸਾਡੇ ਕੋਲ ਐਪ ਵੀ ਹੈ, ਫੋਨ ਦੇ ਜ਼ਰੀਏ ਵੀ ਅਸੀਂ ਉਸ ਐਪ ਨੂੰ ਡਾਊਨਲੋਡ ਕਰ ਸਕਦੇ ਹਾਂ, ਤੇ ਇਸ ਦਾ ਆਮ ਲੋਕਾਂ ਦੇ ਵਿੱਚ ਜਿਵੇਂ ਪ੍ਰਚਾਰ ਜਿਵੇਂ ਕਰਨਾ ਹੋਏ ਤੇ ਉਹਦੇ ਲਈ ਕਿਹੜੇ ਕਿਹੜੇ ਤੁਹਾਡੇ ਕੋਲ ਪਲੇਟਫਾਰਮ ਨੇ, ਕਿਸ ਤਰ੍ਹਾਂ ਤੁਸੀਂ? ਪਹਿਲਾਂ ਤੇ ਮੈਂ ਥੋੜਾ ਜਿਹਾ ਪਾਣੀ ਦੀ ਗੱਲ ਚੱਲ ਰਹੀ ਸੀ, ਮੈਂ ਇੱਥੇ ਦੱਸ ਦਵਾਂ ਕਿ ਪਾਣੀ ਇਸ ਵੇਲੇ ਬਾਜ਼ਾਰ ਦੇ ਵਿੱਚ ਜਿਹੜਾ ਵਿਕ ਰਿਹਾ ਕੇਵਲ 2 ਤਰ੍ਹਾਂ ਦਾ ਪਾਣੀ, ਠੀਕ ਹੈ, ਔਰ ਉਹ ਵੀ ਬੋਤਲਾਂ ਦੇ ਵਿੱਚ। ਗਲਾਸਾਂ ਦੇ ਵਿੱਚ ਵੀ ਤੁਸੀਂ ਕਿਤੇ ਫੰਕਸ਼ਨਾਂ ਜਾਂਦੇ ਹੋ, ਜਦਕਿ ਭਾਰਤ ਸਰਕਾਰ ਨੇ 10 ਸਾਲ ਹੋ ਗਏ ਉਹ ਗਲਾਸਾਂ ਵਾਲਾ ਪਾਣੀ ਬੰਦ ਕਰਤਾ, ਕਿਉਂਕਿ ਉਹਦੇ ਵਿੱਚ ਜਿਹੜਾ ਪਲਾਸਟਿਕ ਯੂਜ਼ ਹੁੰਦਾ ਉਹ ਸਾਡੀ ਸਿਹਤ ਲਈ ਸਹੀ ਨਹੀਂ ਹੈ। ਅਤੇ ਤੁਸੀਂ ਜਦੋਂ ਵੀ ਦੇਖੋਗੇ ਵੀ ਗਲਾਸ ਦੇ ਉੱਤੇ ਕੋਈ ਕਿਸੇ ਤਰ੍ਹਾਂ ਦਾ ISI ਦਾ ਨਿਸ਼ਾਨ ਨਹੀਂ ਹੋਏਗਾ, ਅਤੇ ਉਹ ਜਿਹੜਾ ਨਕਲੀ ਹੈ ਪਾਣੀ ਸਾਰਾ। ਅਤੇ ਮੈਂ ਇਹ ਵੀ ਦੱਸ ਦਵਾਂ ਕਿ ਕਦੇ ਵੀ ਜਿਹੜਾ ਗਲਾਸ ਦਾ ਪਾਣੀ ਜਿਹੜਾ ਹੈ, ਅਤੇ ਜੇ ਤੁਸੀਂ ਖਰੀਦਣ ਵੇਲੇ ਤੁਸੀਂ ਦੁਕਾਨਦਾਰ ਨੂੰ ਕਹੋ ਨਾ ਇਹਦੀ ਰਸੀਦ ਦੇ, ਉਹ ਰਸੀਦ ਵੀ ਨਹੀਂ ਦੇਗਾ। ਅਤੇ ਪਾਣੀ ਜਾਂ ਤਾਂ ਮਿਨਰਲ ਵਾਟਰ ਹੋਏਗਾ, ਉਹਦਾ ISI ਨੰਬਰ ਅਲੱਗ ਹੋਏਗਾ, ਚਾਹੇ ਦੇਸ਼ ਦੇ ਵਿੱਚ ਕਿਤੇ ਵੀ ਵਿਕੇ, ਉਹ ਜ਼ਿਆਦਾਤਰ ਜਿਹੜਾ ਨਦੀਆਂ ਦੇ ਝਰਨਿਆਂ ਤੋਂ ਭਰਿਆ ਜਾਂਦਾ। ਮਤਲਬ ਪਾਣੀ ਇੱਕ ਉਦਾਹਰਣ ਲੈ ਰਹੇ ਹੋ ਤੁਸੀਂ, ਇਸ ਤਰ੍ਹਾਂ ਹਰ ਵਸਤੂ ਜਿਹੜੀ ਆ ਮੈਂ ਉਹ ਦੱਸ ਰਿਹਾ। ਅਤੇ ਹੁਣ ਇਹਦੇ ਲਈ BIS ਜਿਹੜਾ ਹੈ ਭਾਰਤੀ ਮਾਨਕ ਬਿਊਰੋ ਕਿਵੇਂ ਲੋਕਾਂ ਤੱਕ ਪਹੁੰਚ ਰਿਹਾ ਹੈ ਪਿਛਲੇ 2 ਸਾਲਾਂ ਤੋਂ, ਕਿਉਂਕਿ ਸਾਡੇ ਪ੍ਰਧਾਨ ਮੰਤਰੀ ਜੀ ਦਾ ਇਹ ਉਦੇਸ਼ ਹੈ ਕਿ ਜਿਹੜੀ ਜਾਣਕਾਰੀ ਹੈ ਉਹ ਜਨ ਜਨ ਤੱਕ ਪਹੁੰਚਣੀ ਚਾਹੀਦੀ ਹੈ। ਅਤੇ ਭਾਰਤੀ ਮਾਨਕ ਬਿਊਰੋ ਨੂੰ ਇਹ ਕੰਮ ਦਿੱਤਾ ਗਿਆ ਕਿ ਤੁਸੀਂ ਹਰ ਵਿਅਕਤੀ ਤੱਕ ਪਹੁੰਚ ਕਰਨੀ ਹੈ। ਅਤੇ ਪਹਿਲਾਂ ਉਹਨਾਂ ਨੇ ਵਿਦਿਅਕ ਅਧਿਆਰਿਆਂ ਨੂੰ ਚੁਣਿਆ ਹੈ, ਜਿਹਦੇ ਵਿੱਚ ਸਕੂਲ ਆ ਜਾਂਦੇ ਨੇ, ਸਾਡੇ ਕਾਲਜ ਆ ਜਾਂਦੇ ਨੇ, ਯੂਨੀਵਰਸਿਟੀਆਂ ਹਨ, ਚਾਹੇ ਟੈਕਨੀਕਲ ਯੂਨੀਵਰਸਿਟੀ ਹੋਵੇ, ਇੰਜੀਨੀਅਰਿੰਗ ਕਾਲਜ ਹੋਵੇ, ਹਰ ਕਾਲਜ ਦੇ ਵਿੱਚ ਇੱਕ ਕਲੱਬ ਦੀ ਸਥਾਪਨਾ ਕੀਤੀ ਜਾਂਦੀ ਜਿਹਨੂੰ ਕਹਿੰਦੇ ਹਾਂ ਅਸੀਂ ਸਟੈਂਡਰਡ ਕਲੱਬ। ਠੀਕ ਹੈ। ਉਹਦੇ ਵਿੱਚ ਫਿਰ ਉਹਨਾਂ ਦਾ ਇੱਕ ਅਧਿਆਪਕ ਜਿਵੇਂ ਜਿਹਨੂੰ ਥੋੜ੍ਹੀ ਬਹੁਤ ਟੈਕਨੀਕਲ ਨੌਲੇਜ ਰੱਖਦਾ ਹੋਵੇ, ਉਹਨੂੰ ਅਸੀਂ ਬਤੌਰ ਇੰਚਾਰਜ ਜਾਂ ਮੈਂਟਰ ਲੈਂਦੇ ਹਾਂ। ਠੀਕ ਹੈ।
ਪਹਿਲਾਂ ਉਹਨੂੰ 2 ਦਿਨ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਕਿਵੇਂ ਕੰਮ ਕਰਨਾ, ਫਿਰ ਉਹ ਜਾ ਕੇ ਬੱਚਿਆਂ ਦੇ ਵਿੱਚ ਵਿਦਿਆਰਥੀਆਂ ਦੇ ਵਿੱਚ ਦੱਸਦਾ ਹੈ। ਉਹਦੇ ਵਿੱਚ ਵਿਦਿਆਰਥੀਆਂ ਨੂੰ ਅਸੀਂ ਮੰਨ ਲਓ ਵੀ ਮੈਂ ਹੈਲਮਟ ਹੈ ਉਹਦੇ ਸਾਰੇ ਕੁਛ ਵਿਦਿਆਰਥੀ ਲਿਖਦਾ ਉਹਨੂੰ ਅਸੀਂ ਸਟੈਂਡਰਡ ਰਾਈਟਿੰਗ ਕਹਿੰਦੇ ਹਾਂ ਕਿ ਵਿਦਿਆਰਥੀ ਤੋਂ ਲਿਖਾਉਂਦੇ ਹਾਂ। ਉਹਦੇ ਵਿੱਚ ਕਈ ਵਾਰੀ ਇਹ ਵੀ ਗੱਲਾਂ ਆ ਜਾਂਦੀਆਂ ਕਿ ਮੰਨ ਲਓ ਇੱਕ ਉਤਪਾਦ ਪਹਿਲਾਂ ਹੀ ਬਣਿਆ, ਕਿਸੇ ਵਿਦਿਆਰਥੀ ਦੇ ਮਨ 'ਚ ਨਵੀਂ ਗੱਲ ਆਉਂਦੀ ਵੀ ਇਹਦੇ ਵਿੱਚ ਆ ਸੋਧ ਵੀ ਹੋਣੀ ਚਾਹੀਦੀ ਹੈ, ਅਤੇ ਉਹ ਫਿਰ ਉਹ ਆਪਣੀ ਸਟੈਂਡਰਡ ਰਾਈਟਿੰਗ ਦੇ ਵਿੱਚ ਆਪਣੀ ਸੁਜੈਸ਼ਨ ਵੀ ਦਿੰਦਾ, ਉਹ ਵੀ ਭਾਰਤੀ ਮਾਨਕ ਬਿਊਰੋ ਤੱਕ ਪਹੁੰਚਦੇ ਹਨ ਅਤੇ ਉਹ ਸਟੈਂਡਰਡ ਰਾਈਟਿੰਗ ਕਰਾ ਕੇ ਉੱਥੇ ਫਿਰ ਸਾਡੇ ਜਿਹੜੇ ਵਿਭਾਗ ਦੇ ਮਾਹਰ ਹਨ ਉਹ ਵੀ ਪਹੁੰਚਦੇ ਹੈ, ਉਹ ਇਹਨੂੰ ਜਾਣਕਾਰੀ ਦਿੰਦੇ ਹੈ ਅਤੇ ਉਹਦਾ ਉਦੇਸ਼ ਹੁੰਦਾ ਕਿ ਅਸੀਂ ਉਹਦੇ ਵਿੱਚ ਮੈਂਬਰ ਭਾਵੇਂ 20 ਜਾਂ 50 ਲੈਂਦੇ ਹਾਂ, ਛੋਟੀ ਕਲੱਬ ਦੇ ਵਿੱਚ 20 ਤੋਂ 25 ਲੈ ਲੈਂਦੇ ਹਾਂ, ਵੱਡੀ ਕਲੱਬ ਹੈ ਅਤੇ ਉਸ 'ਚ 50 ਤੋਂ 55 ਤੱਕ ਅਸੀਂ ਮੈਂਬਰ ਲੈਂਦੇ ਹਾਂ। ਪਰ ਉਦੇਸ਼ ਇਹ ਹੁੰਦਾ ਕਿ ਸਾਰਾ ਹੀ ਵਿੱਦਿਅਕ ਅਦਾਰਾ, ਜੇ ਮੰਨ ਲਓ ਕਿਸੇ ਦੇ ਵਿੱਚ 1000 ਹੈ, ਮੰਨ ਲਓ ਮੈਂ ਕਿਸੇ ਸਕੂਲ 'ਚ ਜਾਂਦਾ ਉੱਥੇ 1200 ਬੱਚਾ, ਸਾਡੀ ਕੋਸ਼ਿਸ਼ ਹੁੰਦੀ ਕਿ 1200 ਬੱਚੇ ਨੂੰ ਬਿਠਾ ਕੇ ਇੱਕ ਵਾਰ ਭਾਰਤੀ ਮਾਨਕ ਬਿਊਰੋ ਦੇ ਬਾਰੇ ਅਸੀਂ ਜਾਣਕਾਰੀ, ਮਤਲਬ ਤੁਸੀਂ ਮਤਲਬ ਬਿਲਕੁਲ ਛੋਟੇ ਬੱਚਿਆਂ ਤੋਂ ਲੈ ਕੇ ਆਮ ਜਨ ਜਨ ਤੱਕ ਇਹ ਸੁਨੇਹਾ ਪਹੁੰਚਣਾ ਚਾਹੀਦਾ ਹੈ। ਇਹ ਭਾਰਤ ਸਰਕਾਰ ਦਾ ਵੀ ਮਿਸ਼ਨ ਹੈ ਤੇ ਸਾਨੂੰ ਇਸ ਤੋਂ ਜਾਗਰੂਕ ਵੀ ਹੋਣਾ ਚਾਹੀਦਾ, ਚੱਲ ਰਿਹਾ ਹੈ ਇਸ ਲਈ, ਚੱਲ ਰਿਹਾ ਸਾਰੇ ਦੇਸ਼ ਦੇ ਵਿੱਚ ਇਕੱਲਾ ਸਾਡੇ। ਰਕੇਸ਼ ਮਹਿਤਾ ਜੀ, ਜਿਸ ਤਰ੍ਹਾਂ ਤੁਸੀਂ ਐਪ ਦੀ ਗੱਲ ਕੀਤੀ ਤਾਂ ਸਾਡੇ ਦਰਸ਼ਕਾਂ ਨੂੰ ਦੱਸਣਾ ਚਾਹੋਗੇ ਐਪ ਅਸੀਂ ਕਿੱਥੋਂ ਡਾਊਨਲੋਡ ਕਰ ਸਕਦੇ ਹਾਂ ਤੇ ਇਸ ਐਪ ਨੂੰ ਅਸੀਂ ਕਿਸ ਤਰ੍ਹਾਂ ਵਰਤ ਸਕਦੇ ਹਾਂ ਕਿ ਅਸੀਂ ਇੱਕ ਜਾਗਰੂਕ ਗਾਹਕ ਬਣ ਸਕੀਏ? ਦੇਖੋ, ਐਪ ਨੂੰ ਦੱਸਣ ਤੋਂ ਪਹਿਲਾਂ ਮੈਂ ਇਹ ਦੱਸਣਾ ਜ਼ਰੂਰੀ ਸਮਝਦਾ ਕਿ ਸਾਨੂੰ ਐਪ ਦੀ ਲੋੜ ਕਿਉਂ ਹੈ। ਮੈਂ ਫਿਰ ਉੱਥੇ ਹੀ ਆਵਾਂਗਾ ਕਿ ਜਿਹੜੀ BIS ਜਿਹੜੀ ਸੰਸਥਾ ਹੈ ਉਹ ਕੋਈ ਵੀ ਜਿਹੜਾ ਪ੍ਰੋਡਕਟ ਹੈ ਉਹਦਾ ਸਟੈਂਡਰਡ ਨਿਰਧਾਰਿਤ ਕਰਦੀ ਹੈ, ਫਿਰ ਉਹਦੀ ਪਰਖ ਕਰਦੀ ਹੈ, ਪਰਖ ਕਰਨ ਤੋਂ ਬਾਅਦ ਉਹਦੇ 'ਤੇ ਇੱਕ ਨਿਸ਼ਾਨ ਲਗਾਉਂਦੀ ਹੈ। ਅਸੀਂ ਆਮ ਭਾਸ਼ਾ 'ਚ ਵੇਖਦੇ ਹਾਂ ਕਿ ਕੋਈ ਵੀ ਜਿਹੜਾ ਪ੍ਰੋਡਕਟ ਹੈ ਅਸੀਂ ਕਹਿੰਦੇ ਕਿ ਜੇ ISI ਦਾ ਨਿਸ਼ਾਨ ਹੈ ਕਿ ਉਹ ਵਧੀਆ ਪ੍ਰੋਡਕਟ ਮੰਨਿਆ ਜਾਂਦਾ ਵਾ। ਤੁਸੀਂ ਪ੍ਰੈਸ਼ਰ ਕੁੱਕਰ ਲੈ ਲਓ, ਗੈਸ ਦਾ ਸਿਲੰਡਰ ਲੈ ਲਓ, ਕੋਈ ਵੀ ਚੀਜ਼ ਲੈ ਲਓ, ਅਤੇ ਅਸੀਂ ਕੀ ਕਹਿੰਦੇ ISI ਦਾ ਨਿਸ਼ਾਨ ਹੋਣਾ ਚਾਹੀਦਾ, ਜਿਵੇਂ ਕਿ ਤੁਸੀਂ ਇਸ ਬੋਤਲ 'ਤੇ ਵੀ ਜਿਹੜਾ ਹੈਗਾ ਵਾ ISI ਦਾ ਨਿਸ਼ਾਨ ਵੇਖ ਸਕਦੇ ਹੋ। ਜੇਕਰ ਅਸੀਂ ISI ਦਾ ਨਿਸ਼ਾਨ ਜਿਹੜਾ ਹੈਗਾ ਧਿਆਨ ਨਾਲ ਵੇਖੀਏ ਅਤੇ ਅਸੀਂ ਦੇਖਦੇ ਹੁੰਦੇ ਉੱਤੇ ਇੱਕ IS ਨੰਬਰ ਹੁੰਦਾ ਜੋ ਕਿ ਹਰ ਇੱਕ ਪ੍ਰੋਡਕਟ ਲਈ ਯੂਨੀਕ ਹੁੰਦਾ ਵਾ, ਅਤੇ ਉਹਦੇ ਨੀਚੇ ਇੱਕ CML ਨੰਬਰ, CML ਨੰਬਰ ਤੋਂ ਭਾਵ ਹੈ ਸੈਂਟਰਲ ਮਾਰਕ ਲਾਇਸੈਂਸ ਨੰਬਰ, ਇਸਦੇ ਵਿੱਚ ਕੁਛ ਡਿਜਿਟ ਲਿਖੇ ਹੁੰਦੇ ਨੇ ਅੰਕਾਂ ਵਿੱਚ, ਉਹ ਲਿਖੇ ਹੁੰਦੇ ਨੇ। ਹੁਣ ਜੇਕਰ ISI ਦੇ ਨਾਲ ਇਹ ਦੋਨੋਂ ਚੀਜ਼ਾਂ ਉੱਪਰ ਅਤੇ ਨੀਚੇ ਲਿਖੀਆਂ ਹੋਈਆਂ ਨੇ ਅਤੇ ਇਸ ਤੋਂ ਭਾਵ ਇਹ ਹੈਗਾ ਵਾ ਕਿ ਜਿਹੜਾ ਸਾਡਾ ਪ੍ਰੋਡਕਟ ਹੈਗਾ ਵਾ ਉਹ ਓਰੀਜਨਲ ਹੋ ਸਕਦਾ ਵਾ, ਮੈਂ ਇੱਕ ਵਰਡ ਯੂਜ਼ ਕਰਾਂਗਾ ਹੋ ਸਕਦਾ ਵਾ, ਜ਼ਰੂਰੀ ਨਹੀਂ ਹੈ ਕਿਉਂਕਿ ਸਾਡੇ ਨਾਲ ਇੱਥੇ ਵੀ ਧੋਖਾਧੜੀ ਹੋ ਸਕਦੀ ਹੈ। ਇੱਕ ਜਿਹੜਾ ਸਮਾਰਟ ਦੁਕਾਨਦਾਰ ਹੈਗਾ ਵਾ ਜਿਹਨੂੰ ਇਹਦੇ ਬਾਰੇ ਜਾਣਕਾਰੀ ਹੈ ਉਹ ISI ਦਾ ਨਿਸ਼ਾਨ ਲਗਾ ਕੇ ਉੱਪਰ ਅਤੇ ਨੀਚੇ ਆਪਣੇ ਵੱਲੋਂ ਨੰਬਰ ਲਿਖ ਸਕਦਾ ਵਾ। ਬਿਲਕੁਲ, ਹੁਣ ਅਸੀਂ ਉਹਦੀ ਕਿੱਦਾਂ ਪਰਖ ਕਰਾਂਗੇ? ਉਹਦੀ ਪਰਖ ਕਰਨ ਲਈ ਫਿਰ ਇਹਦੇ 'ਚ ਸਾਡੀ ਮਦਦ ਕਰਦਾ ਵਾ ਸਾਡੇ ਸਾਰਿਆਂ ਦਾ ਜਿਹੜਾ ਹਰਮਨ ਪਿਆਰਾ ਬੈਸਟ ਫਰੈਂਡ ਮੋਬਾਈਲ, ਅਤੇ ਤੁਹਾਨੂੰ ਪਤਾ ਵਾ ਟੈਕਨੋਲੋਜੀ ਦਾ ਜ਼ਮਾਨਾ ਵਾ ਅਤੇ ਮੋਬਾਈਲ ਦੇ ਬਿਨਾਂ ਅਸੀਂ ਜ਼ਿੰਦਗੀ ਦੀ ਕਲਪਨਾ ਹੀ ਨਹੀਂ ਕਰ ਸਕਦੇ, ਅਤੇ ਇੱਥੇ ਵੀ ਸਾਡੀ ਮਦਦ ਜਿਹੜਾ ਵਾ ਉਹ ਮੋਬਾਈਲ ਕਰਦਾ ਵਾ। ਅਸੀਂ ਮੋਬਾਈਲ ਦੇ ਪਲੇ ਸਟੋਰ ਦੇ ਵਿੱਚ ਜਾ ਕੇ ਅਸੀਂ ਇੱਕ ਐਪ ਡਾਊਨਲੋਡ ਕਰਾਂਗੇ, BIS ਬੇਸ ਕੇਅਰ ਐਪ, ਉਹ ਐਪ ਡਾਊਨਲੋਡ ਕਰਨ ਤੋਂ ਬਾਅਦ ਜਦੋਂ ਅਸੀਂ ਇਹਨੂੰ ਓਪਨ ਕਰਦੇ ਹਾਂ ਅਤੇ ਉਹਦਾ ਜਿਹੜਾ ਫਰੰਟ ਪੇਜ ਆਉਂਦਾ ਵਾ ਉਸ ਫਰੰਟ ਪੇਜ 'ਤੇ ਸਾਡੇ ਕੋਲ ਕਈ ਆਪਸ਼ਨ ਹੁੰਦੇ ਨੇ, ਉਹਨਾਂ ਆਪਸ਼ਨਾਂ ਦੇ ਵਿੱਚ ਹੀ ਉੱਥੇ ਲਿਖਿਆ ਹੋਏਗਾ ISI, ਉਹਦੇ ਨੀਚੇ ਲਿਖਿਆ ਹੋਏਗਾ ਵੈਰੀਫਾਈ ਲਾਇਸੈਂਸ ਡਿਟੇਲ। ਤੁਸੀਂ ਸਕਰੀਨ ਤੇ ਵੀ ਦੇਖ ਰਹੇ ਹਾਂ ਤੁਸੀਂ? ਹਾਂਜੀ ਬਿਲਕੁਲ ਜੀ ਬਿਲਕੁਲ, ਤੁਸੀਂ ਉਹ ਦੇਖ ਰਹੇ ਹੋ ਬਿਸਕੇਅਰ ਐਪ ਜਿਹੜੀ ਲਿਖੀ ਹੈ ਉਹਦੇ ਨੀਚੇ ਤੁਸੀਂ ਦੇਖ ਸਕਦੇ ਹੈਗੇ ਇੱਕ ਬਣਿਆ ਹੋਇਆ ਪੇਜ ਬਣਿਆ ਹੋਇਆ ਵਾ, ਉਹ ਪੇਜ ਜਿਹੜਾ ਹੈਗਾ ਸਾਡਾ ਓਪਨ ਹੋ ਜਾਂਦਾ ਵਾ ਅਤੇ ਉਹਦਾ ਜਿਹੜਾ ਪਹਿਲਾ ਆਪਸ਼ਨ ਹੈਗਾ ਵਾ ISI, ਅਸੀਂ ਜਦੋਂ ਉਹਦੇ 'ਤੇ ਕਲਿੱਕ ਕਰਦੇ ਹੈਗੇ ਹਾਂ ਅਤੇ ਇਹੀ ਜਿਹੜੀ ਬੋਤਲ ਹੈਗੀ ਹੈ ਬੋਤਲ 'ਤੇ ਇਹ ਜਿਹੜਾ ਹੈਗਾ ਵਾ ਨੰਬਰ ਜਿਹੜਾ ਹੈਗਾ ਵਾ ਨੀਚੇ ਲਿਖਿਆ CML ਨੰਬਰ, ਉਹ ਅਸੀਂ ਉਹਦੇ 'ਚ ਐਂਟਰ ਕਰ ਦਾਂਗੇ। ਠੀਕ ਹੈ ਜੀ। ਜੇਕਰ ਅਸੀਂ ਐਂਟਰ ਕਰਕੇ ਗੋ 'ਤੇ
ਐਂਟਰ ਕਰਦੇ ਹਾਂ ਤਾਂ ਸਾਡੇ ਕੋਲ ਡਿਟੇਲ ਆ ਜਾਂਦੀ ਹੈ। ਉਹ ਡਿਟੇਲ 'ਚ ਹੈਗਾ ਕਿ ਇਹਨੂੰ ਕਿੰਨੇ ਮੈਨੂਫੈਕਚਰ ਕੀਤਾ ਵਾ, ਉਹਦਾ ਐਡਰੈਸ ਕੀ ਹੈ, ਇਹਦੀ ਐਕਸਪਾਇਰੀ ਡੇਟ ਕੀ ਹੈ, ਇਹਦਾ ਕਰੰਟ ਸਟੇਟਸ ਕੀ ਹੈ, ਕੀ ਅਸੀਂ ਇਹਨੂੰ ਵਰਤ ਸਕਦੇ ਹਾਂ ਜਾਂ ਫਿਰ ਨਹੀਂ ਵਰਤ ਸਕਦੇ। ਕਿਸੇ ਵੀ ਵਸਤੂ ਦਾ ਹੋ ਸਕਦਾ, ਕਿਸੇ ਦੇ ਵੀ ਵਸਤੂ ਦਾ, ਹਾਂ ISI ਮਾਰਕ ਵਾਲੀ, ਬਿਲਕੁਲ ਜੀ ਬਿਲਕੁਲ। ਜੇ ਤਾਂ ਡਿਟੇਲ ਆਉਂਦੀ ਹੈਗੀ ਹੈ ਤਾਂ ਇਹਦਾ ਮਤਲਬ ਸਾਡਾ ਪ੍ਰੋਡਕਟ ਜਿਹੜਾ ਹੈਗਾ ਓਰਿਜਨਲ ਹੈ, ਠੀਕ ਹੈ। ਇਹ BIS ਵੱਲੋਂ ਸਰਟੀਫਾਈਡ ਹੈ, ਯਾਨੀ BIS ਸਾਨੂੰ ਗਰੰਟੀ ਦੇ ਰਿਹਾ, ਵਿਸ਼ਵਾਸ ਦੀ ਗਰੰਟੀ ਦੇ ਰਿਹਾ ਕਿ ਇਹ ਪ੍ਰੋਡਕਟ ਓਰਿਜਨਲ ਹੈ। ਪਰ ਦੂਸਰਾ ਵੀ ਹੋ ਸਕਦਾ, ਇਹ ਵੀ ਹੋ ਸਕਦਾ ਕਿ ਉਹਨੇ ਨੰਬਰ ਗਲਤ ਲਿਖਿਆ ਹੋਵੇ ਅਤੇ ਉਹ ਕਹੇਗਾ ਕਿ ਤੁਹਾਡਾ ਜਿਹੜਾ ਤੁਸੀਂ ਨੰਬਰ ਐਂਟਰ ਕੀਤਾ ਰੋਂਗ ਹੈਗਾ, ਦੁਬਾਰਾ ਐਂਟਰ ਕਰੋ। ਜਾਂ ਫਿਰ ਦੂਜੀ ਆਪਸ਼ਨ ਹੋਏਗੀ ਰਜਿਸਟਰ ਯੋਰ ਕੰਪਲੇਨ, ਕਿ ਜੇ ਤੁਸੀਂ ਸੰਤੁਸ਼ਟ ਨਹੀਂ ਹੈਗੇ ਹੋ ਤਾਂ ਤੁਸੀਂ ਕੰਪਲੇਂਟ ਵੀ ਕਰ ਸਕਦੇ ਹੋ। ਅਸੀਂ ਉੱਤੇ ਕਲਿੱਕ ਕਰਾਂਗੇ ਤਾਂ ਅਸੀਂ ਆਪਣੀ ਕੰਪਲੇਂਟ ਵੀ ਜਿਹੜੀ ਹੈ ਬਿਊਰੋ ਆਫ ਇੰਡੀਅਨ ਸਟੈਂਡਰਡ ਨੂੰ ਦਰਜ ਕਰਵਾ ਸਕਦੇ ਹਾਂ। ਡਡਵਾਲ ਸਾਹਿਬ, ਜਿਵੇਂ ਇਹਨਾਂ ਨੇ ਕੰਪਲੇਂਟ ਦੀ ਗੱਲ ਕੀਤੀ ਹੈ, ਕੰਜ਼ਿਊਮਰ ਕੋਰਟ 'ਚ ਆਪਾਂ ਪਹਿਲਾਂ ਵੀ ਕਦੀ ਲੋਕ ਜਾਂਦੇ ਰਹੇ ਆਪਣੀਆਂ ਕੁਛ ਆਈਟਮ ਨੂੰ ਲੈ ਕੇ, ਪਰ ਜੋ ਆਨਲਾਈਨ ਇਹਨਾਂ ਨੇ ਕਿਹਾ ਕਿ ਉਸੇ ਵੇਲੇ ਅਸੀਂ ਕੰਪਲੇਂਟ ਕਰ ਸਕਦੇ, ਇਹਦੇ ਬਾਰੇ ਮੈਂ ਇਹ ਦੱਸ ਦਵਾਂ ਕਿ ਜਿਹੜੀ ਪਹਿਲੀ ਗੱਲ ਤਾਂ ਗਾਹਕ ਨੂੰ ਇਹ ਇੰਨਾ ਕੁ ਹੋਣਾ ਚਾਹੀਦਾ ਸੁਚੇਤ ਕਿ ਜਦੋਂ ਵੀ ਕੋਈ ਸਮਾਨ ਖਰੀਦਦਾ ਹੈ ਸਟੈਂਡਰਡ ਦਾ, ਕੁਆਲਿਟੀ ਦਾ, ਉਹ ਉਸਦਾ ਆਮ ਮਾਲ ਨਾਲੋਂ ਵੱਧ ਮੁੱਲ ਦੇ ਰਿਹਾ ਹੈ, ਕਿਉਂਕਿ ਉਹ ਸਟੈਂਡਰਡ ਨਿਰਧਾਰਿਤ ਹੈ ਔਰ ਉਹ ਗੁਣਵੱਤਾ ਹੈ ਚੱਲਣ ਵਾਲਾ, ਅਤੇ ਗਾਹਕ ਨੂੰ ਚਾਹੀਦਾ ਕਿ ਉਹਦੀ ਰਸੀਦ ਜ਼ਰੂਰ ਲਵੇ। ਠੀਕ ਹੈ, ਉੱਥੇ ਹੀ ਪਹਿਲੀ ਗੱਲ ਤਾਂ ਜੇ ਪ੍ਰੋਡਕਟ ਮੰਨ ਲਓ ਨਕਲੀ ਹੈ, ਜਿਵੇਂ ਮੈਂ ਪਹਿਲਾਂ ਪਾਣੀ ਦੀ ਗਲਾਸਾਂ ਦੀ ਗੱਲ ਕੀਤੀ ਜਾਂ ਇੱਦਾਂ ਹੀ ਕੋਈ ਵੀ ਹੋਰ ਉਤਪਾਦ ਹੈ, ਜੇ ਉਹ ਨਕਲੀ ਹੈ ਤਾਂ ਕਦੇ ਵੀ ਦੁਕਾਨਦਾਰ ਉਹਦੀ ਰਸੀਦ ਨਹੀਂ ਦੇਗਾ, ਉੱਥੋਂ ਹੀ ਪਤਾ ਲੱਗ ਜਾਣਾ। ਫਿਰ ਰਸੀਦ ਜਿਹੜੀ ਹੋਣੀ ਚਾਹੀਦੀ ਹੈ, ਚਾਹੇ ਤੁਸੀਂ IS ਵਾਲਾ ਚੀਜ਼ੋ ਖਰੀਦੋ, ਚਾਹੇ ਇਲੈਕਟ੍ਰੋਨਿਕ ਖਰੀਦੋ, ਚਾਹੇ ਕੋਈ ਸੋਨੇ ਦੀ ਆਈਟਮ ਖਰੀਦੋ, ਕੋਈ ਵੀ ਚੀਜ਼ ਹੈ, ਤੁਹਾਡੇ ਕੋਲ ਰਸੀਦ ਉਹਦੀ ਹੋਣੀ ਚਾਹੀਦੀ ਹੈ। ਰਸੀਦ ਨੰਬਰ ਤੁਹਾਨੂੰ ਭਰਨਾ ਪੈਣਾ, ਜਿੱਥੇ ਮੰਨ ਲਓ BIS ਕੇਅਰ ਐਪ ਖੋਲਦੇ ਹਾਂ ਅਤੇ ਐਪ 'ਤੇ ਉਹ ਪ੍ਰੋਡਕਟ ਦਾ ਤੁਸੀਂ ਨੰਬਰ ਭਰਦੇ ਹੋ, ਥੱਲੇ ਆ ਜਾਂਦਾ ਕਿ ਸੱਚ ਨੰਬਰ ਡਜ਼ ਨੋਟ ਐਗਜ਼ਿਸਟ, ਕਿ ਇੱਦਾਂ ਦਾ ਕੋਈ ਨੰਬਰ ਨਹੀਂ ਹੈਗਾ, ਅਤੇ ਰਜਿਸਟਰ ਕਰ ਦਿਓ ਕੰਪਲੇਂਟ, ਅਤੇ ਕੰਪਲੇਂਟ ਤਾਂ ਹੀ ਕਰਾਂਗੇ ਜੇ ਤੁਹਾਡੇ ਕੋਲ ਰਸੀਦ ਹੋਏ। ਬਿਲਕੁਲ, ਅਤੇ ਗਾਹਕ ਨੂੰ ਰਸੀਦ ਜ਼ਰੂਰ ਲੈ ਲੈਣੀ ਚਾਹੀਦੀ ਹੈ ਜੇ ਉਹ ਕਰਦਾ ਸਟੈਂਡਰਡ ਦਾ ਸਮਾਨ ਖਰੀਦਦਾ। ਪਹਿਲੀ ਗੱਲ ਤਾਂ ਜੇ ਦੁਕਾਨਦਾਰ ਰਸੀਦ ਦੇਵੇਗਾ ਨਾ ਤਾਂ ਉਹ ਨਕਲੀ ਹੋਣਾ ਹੀ ਨਹੀਂ, ਇੱਥੇ ਗੱਲ ਹੈ, ਨਕਲੀ ਪ੍ਰੋਡਕਟ ਹੈ ਜੇ ਮੰਨ ਲਓ, ਤਾਂ ਦੁਕਾਨਦਾਰ ਨੇ ਕਦੇ ਰਸੀਦ ਹੀ ਨਹੀਂ ਦੇਣੀ। ਬਿਲਕੁਲ, ਰਸੀਦ ਦੀ ਜਿਹੜੀ ਆਪਾਂ ਗੱਲ ਕਰਦੇ ਹਾਂ, ਬਹੁਤ ਸਾਰੇ ਦੁਕਾਨਾਂ 'ਤੇ ਸਾਨੂੰ ਜਿਹੜਾ ਅਸਲੀ ਬਿੱਲ ਜਾਂ ਰਸੀਦ ਨਹੀਂ ਮਿਲਦੀ, ਉਹਦੇ ਵਾਸਤੇ ਗਾਹਕ ਦਾ ਹੱਕ ਹੈ, ਅਧਿਕਾਰ ਹੈ ਕਿ ਉਹ ਮੰਗ ਸਕਦਾ ਕਿ ਬਿਲਕੁਲ, ਕਿਉਂਕਿ ਜੇ ਦੇਖੋ ਜਿਹੜਾ ਦੁਕਾਨਦਾਰ ਰਸੀਦ ਨਹੀਂ ਦਿੰਦਾ ਉਹ ਦੋ ਤਰ੍ਹਾਂ ਨਾਲ ਜਿਹੜਾ ਸਰਕਾਰ ਨਾਲ ਧੋਖਾ ਕਰ ਰਿਹਾ, ਇੱਕ ਤਾਂ ਉਹ ਆਪਣੀ ਆਮਦਨ ਕਰ ਬਚਾ ਰਿਹਾ ਅਤੇ ਦੂਜਾ ਜਿਹੜਾ ਸਰਕਾਰ ਨੇ ਡਾਇਰੈਕਟ ਟੈਕਸ ਲੈਣਾ ਹੈ ਉਹ ਲੈ ਰਿਹਾ, ਜਦਕਿ ਖਪਤਕਾਰ ਤੋਂ ਉਹਨੇ ਸਭ ਕੁਝ ਲੈ ਲਿਆ ਹੁੰਦਾ। ਇਸ ਕਰਕੇ ਖਪਤਕਾਰ ਨੂੰ ਇਸ ਬਾਰੇ ਪੂਰਾ ਸੁਚੇਤ ਹੋਣਾ ਚਾਹੀਦਾ ਕਿ ਖਾਸ ਕਰਕੇ ਜਦੋਂ ਵੀ ਉਹ ਸਟੈਂਡਰਡ ਦੀਆਂ ਚੀਜ਼ਾਂ ਖਰੀਦਦਾ ਹੈ ਜਿਨ੍ਹਾਂ 'ਤੇ ਕੋਈ ਵਿਸ਼ੇਸ਼ ਮਾਰਕ ਲੱਗਾ ਹੈ, ਚਾਹੇ ਉਹ ਇਲੈਕਟ੍ਰੋਨਿਕਸ ਦੀ ਆਈਟਮ ਹੈ, ਮਹਿੰਗੀਆਂ ਆਈਟਮ ਹਨ, ਅੱਜ ਸਾਡੇ ਦੇਸ਼ ਦੇ ਵਿੱਚ ਬਹੁਤ ਵਧੀਆ ਤੋਂ ਵਧੀਆ ਆਈਟਮਾਂ ਬਣ ਰਹੀਆਂ ਹਨ, ਪਰ ਗਾਹਕ ਉਹਦੇ ਬਾਰੇ ਸੁਚੇਤ ਨਹੀਂ। ਸੁਚੇਤ ਹੋਣਾ ਬਹੁਤ ਜ਼ਰੂਰੀ ਹੈ, ਸਾਡੇ ਪ੍ਰੋਗਰਾਮ ਦਾ ਮਕਸਦ ਵੀ ਇਹੀ ਹੈ ਕਿ ਅਸੀਂ ਗਾਹਕ ਨੂੰ, ਤੁਸੀਂ ਜਾਓ ਖਰੀਦੋ ਚੀਜ਼ ਵਧੀਆ ਬਣ ਰਹੀ ਹੈ ਅਤੇ ਉਹਦੀ ਰਸੀਦ ਜ਼ਰੂਰ ਲਓ। ਠੀਕ, ਜਦੋਂ ਅਸੀਂ ਰਕੇਸ਼ ਮਹਿਤਾ ਜੀ ਗੱਲ ਕਰਦੇ ਹਾਂ ਇਹਦੇ ਬਾਰੇ 'ਚ, ਐਪ ਜਿਹੜੀ BIS ਐਪ ਦੀ ਗੱਲ ਕੀਤੀ ਹੈ, ਛੋਟੀਆਂ ਛੋਟੀਆਂ ਵਸਤੂਆਂ ਤੋਂ ਲੈ ਕੇ ਲਗਜ਼ਰੀ ਤੱਕ ਸਾਰੀਆਂ ਤੁਸੀਂ ਕਿਹਾ ਕਿ ਉਹ 'ਚ ਡਿਟੇਲ ਤੁਸੀਂ ਪਾ ਸਕਦੇ ਹੋ, ਜਿਹੜੇ ਸੋਨੇ ਦੇ ਗਹਿਣੇ ਆ ਅਸੀਂ ਕੁਛ ਜਾਂ ਹੋਰ ਧਾਤਾਂ ਦੇ ਕੀਮਤੀ ਗਹਿਣੇ ਆ, ਕਿ ਉਹਨਾਂ ਵਾਸਤੇ ਵੀ ਕੋਈ ਸਟੈਂਡਰਡ ਫਿਕਸ ਹੈਗਾ ਕਿ ਅਸੀਂ ਉਹਨੂੰ ਪਰਖ ਸਕਦੇ ਹਾਂ ਵੀ ਇਹ ਅਸਲੀ ਆ ਕਿ ਨਕਲੀ ਹੈ ਜਾਂ ਕਿਹੜੇ ਕਿਹੜੇ ਕੈਰੇਟ ਦਾ ਕਿਵੇਂ ਹੈ? ਬਿਲਕੁਲ ਜੀ, ਅਸੀਂ ਪਰਖ ਸਕਦੇ ਹਾਂ, ਪਰ ਇਸ ਤੋਂ ਪਹਿਲਾਂ ਮੈਂ ਬਿਸਕੇਅਰ ਐਪ ਬਾਰੇ ਤੁਹਾਨੂੰ ਦੱਸਣਾ ਸਮਝਾਂਗਾ ਜ਼ਰੂਰੀ, ਕਿ ਬਿਸਕੇਅਰ ਐਪ ਵਿੱਚ ਕਈ ਤਰ੍ਹਾਂ ਦੇ ਆਪਸ਼ਨ ਹੁੰਦੇ ਨੇ, ਇਹਦੇ 'ਚ ਇਹ ਵੀ ਆਪਸ਼ਨ ਹੁੰਦਾ ਹੈਗਾ ਵਾ ਕਿ ਤੁਸੀਂ ਜਿਹੜੇ ਵੱਖ ਵੱਖ ਜਿਹੜੇ ਪ੍ਰੋਡਕਟ ਹੈਗੇ ਨੇ ਉਹਨਾਂ ਦੇ ਸਟੈਂਡਰਡ ਬਾਰੇ ਵੀ ਜਾਣਕਾਰੀ ਲੈ ਸਕਦੇ ਹੋ। ਬਿਊਰੋ ਆਫ ਇੰਡੀਅਨ ਸਟੈਂਡਰਡ ਨੇ ਭਾਰਤ ਦੇ ਵੱਖ ਵੱਖ ਸਟੇਟਾਂ ਦੇ ਵਿੱਚ ਜਾਂ ਵੱਖ ਵੱਖ ਸ਼ਹਿਰਾਂ ਦੇ ਵਿੱਚ ਜਿਹੜੇ ਉਹਨਾਂ ਨੇ ਲੈਬਸ ਖੋਲੀਆਂ ਹੋਈਆਂ ਨੇ ਉਹਨਾਂ ਬਾਰੇ ਵੀ ਜਾਣਕਾਰੀ ਲੈ ਸਕਦੇ ਹੋ।
ਇਸ ਤਰ੍ਹਾਂ ਜਿਹੜੇ ਇਲੈਕਟ੍ਰੋਨਿਕ ਪ੍ਰੋਡਕਟਸ ਹੁੰਦੇ ਨੇ ਜਿੱਦਾਂ ਸਾਡੇ LED ਹੈ, CCTV ਕੈਮਰੇਜ਼ ਹੈ, ਅਸੀਂ ਉਹਨਾਂ ਦੀ ਵੀ ਜਿਹੜੀ ਹੈ ਉਹ ਓਰਿਜਨਲ ਹੈ ਜਾਂ ਡੁਪਲੀਕੇਟ ਹੈ, ਵਧੀਆ ਕੁਆਲਿਟੀ ਦੇ ਹੈ ਜਾਂ ਨਹੀਂ ਹੈ, ਉਸ ਬਾਰੇ ਵੀ ਅਸੀਂ ਜਿਹੜੀ ਹੈ ਜਾਣਕਾਰੀ ਲੈ ਸਕਦੇ ਹਾਂ। ਤੁਸੀਂ ਆਪਣਾ ਮੋਬਾਈਲ ਦੇਖਿਓ, ਮੋਬਾਈਲ ਦੇ ਪਿੱਛੇ ਇੱਕ R ਨੰਬਰ ਲਿਖਿਆ ਹੋਏਗਾ, ਹਾਂਜੀ, ਨਿਸ਼ਾਨ ਬਣਿਆ ਹੁੰਦਾ, ਖਾਸ ਤਰ੍ਹਾਂ ਦਾ S ਨਿਸ਼ਾਨ ਬਣਿਆ ਹੁੰਦਾ, ਉਹਦੇ ਨੀਚੇ R ਨੰਬਰ ਹੈ, ਤੇ ਉਹ ਜਿਹੜਾ ਆਪਸ਼ਨ ਹੈ ਤੁਹਾਨੂੰ ਫਿਰ ਬਿਸਕੇਅਰ ਐਪ ਦੇ ਵਿੱਚ ਮਿਲੇਗਾ। ਉਸ ਆਪਸ਼ਨ ਤੇ ਜਾ ਕੇ ਤੁਸੀਂ R ਨੰਬਰ ਜੇ ਭਰੋਗੇ ਤਾਂ ਤੁਹਾਨੂੰ ਫਿਰ ਡਿਟੇਲ ਆ ਜਾਏਗੀ ਕਿ ਉਹਨੂੰ ਕਿਹੜੇ ਮੈਨੂਫੈਕਚਰਰ ਨੇ ਬਣਾਇਆ, ਇਹਦੀ ਐਕਸਪਾਇਰੀ ਡੇਟ ਕੀ ਹੈਗੀ ਹੈ, ਇਸ ਤਰ੍ਹਾਂ ਦੀ ਪੂਰੀ ਡਿਟੇਲ ਆਏਗੀ। ਉਸ ਡਿਟੇਲ ਤੋਂ ਤੁਹਾਨੂੰ ਇਹ ਪਤਾ ਚੱਲ ਜਾਏਗਾ ਕਿ ਪ੍ਰੋਡਕਟ ਤੁਹਾਡਾ ਜਿਹੜਾ ਹੈਗਾ ਵਾ ਉਹ ਕਿੰਨਾ ਕੁ ਅਥੈਂਟਿਕ ਹੈ। ਹੁਣ ਜਿੱਥੇ ਤੱਕ ਗੱਲ ਹੈਗੀ ਹੈ ਹਾਲਮਾਰਕ ਦੀ, ਇਸੇ ਤਰ੍ਹਾਂ ਬਿਸਕੇਅਰ ਐਪ ਦੇ ਵਿੱਚ ਇੱਕ ਗੋਲਡਨ ਕਲਰ ਦੀ ਜਿਹੜੀ ਇੱਕ ਬੈਂਗਲ ਬਣੀ ਹੁੰਦੀ ਹੈ, ਅਸੀਂ ਜਦੋਂ ਉਹਦੇ ਤੇ ਕਲਿੱਕ ਕਰਦੇ ਹੈਗੇ ਤੇ ਸਾਡੇ ਕੋਲ ਦੇਖ ਰਹੇ ਆ ਤੁਸੀਂ ਉਹਦੇ ਦਰਸ਼ਕ ਵੀ ਦੇਖ ਸਕਦੇ ਹਾਂ। ਹਾਂਜੀ, ਤਿੰਨ ਨਿਸ਼ਾਨ ਹਨ, ਤੁਸੀਂ ਦੇਖੋ ਉਹਦੇ ਤੇ ਸਾਹਮਣੇ ਤੁਸੀਂ। ਹਾਂਜੀ, ਹਾਲਮਾਰਕ ਜਿਹੜਾ ਹੈਗਾ ਵਾ, ਹਾਲਮਾਰਕ ਸੋਨੇ ਤੋਂ ਭਾਵ ਕੀ ਹੈਗਾ ਵਾ, ਅਸਲ ਦੇ ਵਿੱਚ ਜਿਹੜਾ ਹਾਲਮਾਰਕ ਸੋਨੇ ਤੋਂ ਭਾਵ ਹੈ ਕਿ ਸਾਨੂੰ ਇੱਥੇ ਫਿਰ ਬਿਊਰੋ ਆਫ ਇੰਡੀਅਨ ਸਟੈਂਡਰਡ ਜੋ ਹੈ ਉਹ ਆਪਣੀ ਇੱਕ ਥਰਡ ਪਾਰਟੀ ਗਰੰਟੀ ਦੇ ਰਿਹਾ ਵਾ ਕਿ ਤੁਸੀਂ ਜਿਹੜਾ ਗੋਲਡ ਦਾ ਜਿਹੜਾ ਪ੍ਰੋਡਕਟ ਲੈ ਰਹੇ ਹੋ ਉਹ ਕਿੰਨਾ ਕੁ ਪਿਓਰ ਹੈ। ਠੀਕ ਹੈ, ਹਾਲਮਾਰਕ 'ਚ ਤਿੰਨ ਤਰ੍ਹਾਂ ਦੇ ਨਿਸ਼ਾਨ ਹੁੰਦੇ ਨੇ, ਤੁਸੀਂ ਸਕਰੀਨ 'ਤੇ ਦੇਖੋ ਤੁਹਾਨੂੰ ਤਿੰਨ ਤਰ੍ਹਾਂ ਦੇ ਨਿਸ਼ਾਨ ਨਜ਼ਰ ਆਣਗੇ। ਪਹਿਲਾਂ ਉਹਦੇ 'ਚ ਨਜ਼ਰ ਆਏਗਾ ਤੁਸੀਂ ਇੱਕ ਟ੍ਰਾਇੰਗਲ ਦੇਖ ਰਹੇ ਹੋ ਜਿਹਦੇ 'ਚ ਰੈੱਡ ਕਲਰ ਦਾ ਡੋਟ ਹੈ, ਉਹ ਜਿਹੜਾ ਹੈ BIS ਦਾ ਲੋਗੋ ਹੈ, ਇਹ ਜ਼ਰੂਰ ਹੋਏਗਾ। ਉਸ ਤੋਂ ਬਾਅਦ ਤੁਸੀਂ ਧਿਆਨ ਨਾਲ ਵੇਖੋ ਉੱਥੇ ਲਿਖਿਆ ਹੋਇਆ ਬਾਈ ਕੇ ਤੋਂ ਭਾਵ ਹੈ ਕੈਰਟ। ਸਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਪਿਓਰ ਗੋਲਡ ਜਿਹੜਾ ਵਾ ਉਹ 24 ਕੈਰਟ ਦਾ ਹੁੰਦਾ, ਲੇਕਿਨ ਇੱਥੇ ਮੈਂ ਦਰਸ਼ਕਾਂ ਨੂੰ ਇਹ ਦੱਸਣਾ ਜ਼ਰੂਰੀ ਸਮਝਦਾ ਵਾਂ ਕਿ 24 ਕੈਰਟ ਗੋਲਡ ਹੈ, ਕੋਈ ਵੀ ਜਿਹੜਾ ਵਾ ਗਹਿਣਾ ਤਿਆਰ ਨਹੀਂ ਹੁੰਦਾ, ਕਿਉਂਕਿ 24 ਕੈਰਟ ਦਾ ਜਿਹੜਾ ਗੋਲਡ ਆ ਉਹ ਬਿਲਕੁਲ ਪਿਓਰ ਹੁੰਦਾ ਵਾ, ਉਹ ਬਿਲਕੁਲ ਨਰਮ ਹੁੰਦਾ, ਤੇ ਉਹਦੇ ਗਹਿਣੇ ਬਣਾਉਣੇ ਬਹੁਤ ਹੀ ਮੁਸ਼ਕਿਲ ਹੁੰਦੇ ਆ। ਅਸੀਂ ਕੀ ਕਰਦੇ ਹਾਂ ਉਹਦੇ ਵਿੱਚ ਕਾਪਰ, ਜ਼ਿੰਕ, ਨਿਕਲ ਇਸ ਤਰ੍ਹਾਂ ਦੀ ਧਾਤਾਂ ਜਿਹੜੀਆਂ ਨੇ ਉਹਨਾਂ ਦੀ ਮਿਲਾਵਟ ਕਰਦੇ ਹਾਂ ਤਾਂ ਕਿ ਉਹ ਥੋੜ੍ਹਾ ਜਿਹਾ ਸਖਤ ਹੋ ਜਾਵੇ। ਹੁਣ ਜਿਵੇਂ ਜਿਵੇਂ ਅਸੀਂ ਉਹਦੇ ਧਾਤਾਂ ਦੀ ਮਿਲਾਵਟ ਕਰਾਂਗੇ ਉਸੇ ਤਰ੍ਹਾਂ ਗੋਲਡ ਦੀ ਜਿਹੜੀ ਪਿਓਰਿਟੀ ਹੈ ਉਸ ਗਹਿਣੇ ਦੇ ਵਿੱਚ ਘਟਦੀ ਜਾਏਗੀ। ਹੁਣ 22K ਤੋਂ ਭਾਵ 22 ਕੈਰਟ ਹੋ ਗਿਆ। ਹੁਣ 916 ਤੋਂ ਭਾਵ ਕੀ ਹੈ, 916 ਤੋਂ ਭਾਵ ਹੈ ਕਿ ਉਹ ਜਿਹੜਾ ਗਹਿਣਾ ਹੋਏਗਾ ਉਹਦੇ 'ਚ ਗੋਲਡ ਜਿਹੜਾ ਹੈਗਾ 91.6% ਹੈ, ਜਦਕਿ ਬਾਕੀ ਦਾ ਜਿਹੜਾ 8.4% ਹੈ ਉਹ ਕੋਪਰ, ਗੋਲਡ ਜਾਂ ਨਿਕਲ ਹੋਣਗੇ। ਹੁਣ ਇਹ ਦੋ ਚੀਜ਼ਾਂ ਨੇ। ਤੀਸਰੀ ਜਿਹੜੀ ਚੀਜ਼ ਹੈਗੀ ਤੁਸੀਂ ਧਿਆਨ ਨਾਲ ਦੇਖੋ ਉਹ ਹੈਗਾ ਐਲਫਾ 6 ਡਿਜਿਟ ਦਾ, 6 ਅੰਕਾਂ ਦਾ ਇੱਕ ਐਲਫਾ ਨੁਮੈਰਿਕ ਡਿਜਿਟ ਹੋਏਗਾ। ਇਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਅਸੀਂ ਦੇਖਦੇ ਹੈਗੇ ਬਾਜ਼ਾਰ ਦੇ ਵਿੱਚ ਉਹ ਆਮ ਤੌਰ 'ਤੇ ਕੀ ਕਰਦੇ, ਅਸੀਂ ਕਹਿੰਦੇ ਹਾਲਮਾਰਕ ਗਹਿਣਾ ਲੈਣਾ, ਹਾਲਮਾਰਕ ਗਹਿਣਾ ਲੈਣਾ, ਉਹ ਸਾਨੂੰ ਸਿਰਫ ਇੱਕ ਟ੍ਰੈਂਗਲ ਬਣਿਆ ਡੋਟ ਜਾਂ ਇਹ ਦਿਖਾ ਦੇਣਗੇ 22K 916 ਅਤੇ ਨਾਲ ਪਿੱਛੇ ਨਾ ਕੁਛ ਐਵੇਂ ਇੰਗਲਿਸ਼ ਦਾ ਐਲਫਾਬੈਟ ਲਿਖ ਦੇਣਗੇ। ਇੱਥੇ ਉਹ ਸਾਡੇ ਨਾਲ ਧੋਖਾਧੜੀ ਕਰਦੇ ਆ। ਤੁਸੀਂ ਕੀ ਕਰਨਾ ਹੈਗਾ, ਜਿਹੜਾ ਐਲਫਾ ਨਮੈਰਿਕ ਡੇਟਾ ਡਿਜਿਟ ਹੈਗਾ ਵਾ ਆਪਣੀ ਬਿਸਕੇਅਰ ਐਪ ਓਪਨ ਕਰਨੀ ਹੈ, ਉਹਦੇ 'ਚ ਬੈਂਗਲ 'ਤੇ ਕਲਿੱਕ ਕਰਨਾ ਵਾ, ਇਹ ਜਿਹੜਾ 6 ਅੰਕਾਂ ਦਾ ਜਿਹੜਾ ਐਲਫਾ ਨਮੈਰਿਕ ਡਿਜਿਟ ਹੈਗਾ ਉਹਦੇ 'ਚ ਫਿਲ ਕਰਨਾ ਵਾ। ਜਦੋਂ ਅਸੀਂ ਉਹਦੇ 'ਚ ਫਿਲ ਕਰਦੇ ਹੈਗੇ ਹਾਂ ਤਾਂ ਸਾਡੇ ਕੋਲ ਪੂਰੀ ਡਿਟੇਲ ਆ ਜਾਏਗੀ ਜੂਲਰ ਦੀ ਕਿ ਕਿਹੜੇ ਜੂਲਰ ਨੇ ਇਹਨੂੰ ਬਣਾਇਆ ਵਾ, ਉਹਦਾ ਰਜਿਸਟ੍ਰੇਸ਼ਨ ਨੰਬਰ ਕੀ ਹੈ, ਕਿਹੜੇ ਹਾਲਮਾਰਕ ਸੈਂਟਰ ਤੋਂ ਇਸ ਗੋਲਡ ਦੀ ਪਿਓਰਿਟੀ ਚੈੱਕ ਹੋਈ ਹੈ, ਉਹਦਾ ਰਜਿਸਟ੍ਰੇਸ਼ਨ ਨੰਬਰ ਕੀ ਹੈ, ਇਹ ਗੋਲਡ ਕਿੰਨੇ ਕੈਰਟ ਦਾ ਹੈਗਾ ਵਾ, ਕਿਸ ਡੇਟ ਨੂੰ ਬਣਿਆ ਵਾ, ਇਸ ਤਰ੍ਹਾਂ ਜੇਕਰ ਪੂਰੀ ਡਿਟੇਲ ਆਉਂਦੀ ਹੈਗੀ ਹੈ ਤਾਂ ਇਹਦਾ ਮਤਲਬ ਜਿਹੜਾ ਤੁਹਾਡਾ ਪ੍ਰੋਡਕਟ ਹੈਗਾ ਵਾ ਉਹ ਓਰਿਜਨਲ ਹੈ ਤੇ ਅਸੀਂ ਇਸ ਤਰ੍ਹਾਂ ਧੋਖੇਧੜੀ ਤੋਂ ਬਚ ਸਕਦੇ ਹਾਂ। ਬਿਲਕੁਲ, ਮਤਲਬ BIS ਐਪ ਜਿਹੜੀ ਆ ਉਹ ਬਹੁਤ ਲਾਹੇਵੰਦ ਹੈ, ਬੜੀ ਫਾਇਦੇਮੰਦ ਹੈ। ਸਾਨੂੰ ਚਾਹੀਦਾ ਸਭ ਨੂੰ ਕਿ ਜਿੱਥੇ ਅਸੀਂ ਹੋਰ ਬਹੁਤ ਸਾਰੀਆਂ ਐਪਸ ਆਪਣੇ ਫੋਨ 'ਤੇ ਡਾਊਨਲੋਡ ਕਰਦੇ ਹਾਂ ਤਾਂ ਇਹਨੂੰ ਵੀ ਨਾਲ ਰੱਖੀਏ ਅਤੇ ਹਰ ਜਗ੍ਹਾ 'ਤੇ ਜਿੱਥੇ ਵੀ ਸਾਨੂੰ ਕੋਈ ਸ਼ੱਕ ਪੈਂਦਾ ਕਿ ਇਹ ਚੀਜ਼ ਅਸਲੀ ਹੈ ਜਾਂ ਨਹੀਂ, ਅਸੀਂ ਉਹਦੀ ਪਰਖ ਕਰ ਸਕਦੇ ਹਾਂ ਅਤੇ ਜਾਗੋ ਗਾਹਕ ਜਾਗੋ ਦੇ ਵਿੱਚ ਇੱਕ ਬਹੁਤ ਵੱਡਾ ਰੋਲ ਅਦਾ ਕਰ ਸਕਦੀ ਹੈ। ਬਿਲਕੁਲ ਜੀ, ਡਟਵਾਲ ਜੀ, ਇੱਥੇ ਜੇ ਅਸੀਂ ਗੱਲ ਕਰੀਏ ਜੋ ਅੱਗੇ ਗੱਲ ਨੂੰ ਤੋਰੀਏ ਤਾਂ ਤੁਸੀਂ ਦੱਸੋਗੇ ਕਿ ਇਹਦੇ 'ਚ ਜਿਹੜੀ BIS ਐਪ ਹੈਗੀ ਹੈ ਇਹ ਆਮ ਲੋਕਾਂ ਨੂੰ ਜਾਗਰੂਕਤਾ ਕਰਦੀ ਹੈ, ਪਰ ਜਿਹੜੇ ਅਜੇ ਹਾਲੇ ਵੀ ਇਸ ਤਰ੍ਹਾਂ ਦੇ ਲੋਕ ਨੇ ਜਿਨ੍ਹਾਂ ਕੋਲ ਇਸ ਤਰ੍ਹਾਂ ਦੀ ਜਾਗਰੂਕਤਾ ਨਹੀਂ ਹੈ, ਅਸੀਂ ਜ਼ਬਾਨੀ ਕਲਾਮੀ ਉਹਨਾਂ ਨੂੰ ਕਿਸ ਤਰ੍ਹਾਂ ਜਾਗਰੂਕ ਕਰ ਸਕਦੇ ਹਾਂ ਐਪ ਤੋਂ ਬਿਨਾਂ? ਹਾਂ, ਦੇਖੋ ਜ਼ਬਾਨੀ ਕਲਾਮੀ ਜਿਹੜੀ ਹੈ, ਜਿਵੇਂ ਸੈਮੀਨਾਰ ਲਗਾਉਂਦੇ ਹਾਂ ਅਸੀਂ ਸਕੂਲਾਂ ਕਾਲਜਾਂ ਦੇ ਵਿੱਚ, ਅੱਜ ਕੱਲ੍ਹ ਕਿਉਂਕਿ ਛੋਟੀਆਂ ਕਲਾਸਾਂ ਤੋਂ ਹੀ ਮੋਬਾਈਲ ਦੀ ਵਰਤੋਂ ਦੱਸੀ ਜਾਂਦੀ, ਮੇਰੇ ਖਿਆਲ ਹੈ ਪ੍ਰਾਇਮਰੀ ਤੋਂ ਵੀ ਸ਼ੁਰੂ ਹੋ ਜਾਂਦੀ ਹੈ ਅਤੇ ਸੈਕੰਡਰੀ ਤਾਂ ਹੈ, ਅਸੀਂ ਉਹਦੇ ਵਿੱਚ ਬੱਚਿਆਂ ਨੂੰ ਲੈਂਦੇ ਹਾਂ ਅਤੇ ਉਹ ਐਪ
ਜਿਹੜੀ ਇਹ ਸਾਰੇ ਡਾਊਨਲੋਡ ਕਰਦੇ। ਹੁਣ ਉਹਨਾਂ ਨੂੰ ਇਹ ਵੀ ਕਿਹਾ ਜਾਂਦਾ ਕਿ ਤੁਸੀਂ ਜਾ ਕੇ ਆਪਣੇ ਪੇਰੈਂਟਸ ਨੂੰ ਵੀ ਇਹ ਜਾਣਕਾਰੀ ਦੇਣੀ ਹੈ, ਐਪ ਦੀ ਜਾਣਕਾਰੀ ਦੇਣੀ। ਜਿਵੇਂ ਹੁਣ ਅਸੀਂ ਗੋਲਡ ਦੀ ਗੱਲ ਕਰ ਰਹੇ ਸੀ, 6 ਅੰਕਾਂ ਦੀ ਗੱਲ ਕਰ ਰਹੇ ਸੀ, ਉਹਨਾਂ ਨੂੰ 6 ਅੰਕਾਂ ਨੂੰ HUID ਹਾਲ ਮਾਰਕ ਯੂਨੀਕ ਆਈਡੈਂਟੀਫਿਕੇਸ਼ਨ ਨੰਬਰ, ਉਹ ਜਿਹੜਾ ਹਰ ਗਹਿਣੇ ਬਣਾਉਣ ਵਾਲੇ ਦਾ ਆਪਣਾ ਹੋਏਗਾ, ਉਹ ਲੱਗਾ ਹੋਏਗਾ ਅਤੇ ਉਹ ਚੈੱਕ ਕਰ ਸਕਦੇ। ਪਰ ਹੁਣ ਜੇ ਜਾਣਕਾਰੀ ਇੱਕ ਕੋਲ ਰਹਿੰਦੀ ਹੈ ਤਾਂ ਉਹਦਾ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ। ਹੁਣ ਜਿਵੇਂ ਇਸ ਵੇਲੇ ਸਕੂਲਾਂ ਜਾਂ ਵਿੱਦਿਅਕ ਅਦਾਰਿਆਂ ਤੋਂ ਹਟ ਕੇ ਨਾ ਹੁਣ ਪਿੰਡਾਂ ਤੱਕ, ਕਿਉਂਕਿ ਜੋ ਭਾਰਤ ਸਰਕਾਰ ਦਾ ਨਿਰਦੇਸ਼ ਹੈ ਕਿ ਇਹਨੂੰ ਜਨ ਜਨ ਤੱਕ ਪਹੁੰਚਾਉਣ ਲਈ ਹੁਣ ਇਹ ਮੁਹਿੰਮ ਪਿੰਡਾਂ ਤੱਕ ਚੱਲ ਰਹੀ ਹੈ ਕਿ ਇਕੱਲੇ ਇਕੱਲੇ ਸਰਪੰਚ ਨੂੰ ਇਹਦੀ ਜਾਣਕਾਰੀ ਦੇਣੀ ਹੈ। ਪਰ ਹੁਣ ਇਕੱਲੇ ਇਕੱਲੇ ਪਿੰਡ ਦੇ ਵਿੱਚ BIS ਨਹੀਂ ਪਹੁੰਚ ਸਕਦਾ, ਅਤੇ ਉਹਨਾਂ ਨੇ ਕੀ ਕੀਤਾ ਹੈ ਕਿ BDO ਜਿਹੜੇ ਹਨ, ਬਲਾਕ ਡਿਵੈਲਪਮੈਂਟ ਆਫਿਸਰ ਹੈ, ਉਹਨਾਂ ਦੇ ਦਫ਼ਤਰ ਵਿੱਚ ਉਸ ਬਲਾਕ ਦੇ ਸਾਰੇ ਸਰਪੰਚ ਸੱਦੇ ਜਾਂਦੇ ਨੇ। ਅਤੇ ਹੁਣ ਜਿਵੇਂ ਮੈਂ ਉੱਤਰੀ ਭਾਰਤ ਦੇ ਵਿੱਚ ਮੈਂ ਦੇਖ ਰਿਹਾ ਹਾਂ, ਜਿਹਦੇ ਵਿੱਚ ਸਾਡਾ ਹਿਮਾਚਲ ਪ੍ਰਦੇਸ਼ ਦਾ ਦਫ਼ਤਰ ਆਉਂਦਾ ਹੈ ਅਤੇ ਪੰਜਾਬ ਦਾ ਆਉਂਦਾ ਹੈ ਅਤੇ ਜੰਮੂ ਕਸ਼ਮੀਰ ਦਾ ਆਉਂਦਾ, ਸਾਡੇ ਕੁਝ ਜ਼ਿਲ੍ਹੇ ਜੰਮੂ ਕਸ਼ਮੀਰ ਦੇ ਨਾਲ ਹਨ, ਅਤੇ ਮੈਂ ਤਿੰਨਾਂ ਹੀ ਅਦਾਰਿਆਂ ਦੇ ਨਾਲ ਜੁੜਿਆ ਹੋਇਆਂ। ਅਤੇ ਮੈਂ ਸ਼ਿਮਲੇ ਜਿਹੜੇ ਉਹਨਾਂ ਦੇ ਬਲਾਕਾਂ ਦੇ ਵਿੱਚ ਵੀ ਗਿਆ ਹਾਂ, ਹੋਰ ਜ਼ਿਲ੍ਹਿਆਂ ਦੇ, ਹਿਮਾਚਲ ਦੇ, ਪੰਜਾਬ ਦੇ ਵੀ ਅਤੇ ਜੰਮੂ ਦੇ ਵੀ ਜ਼ਿਲ੍ਹਿਆਂ ਦੇ ਵਿੱਚ, ਉੱਥੇ BDO ਦਫ਼ਤਰ ਦੇ ਵਿੱਚ ਪੰਚਾਇਤਾਂ ਦੇ ਸਰਪੰਚ ਸੱਦੇ ਜਾਂਦੇ, ਠੀਕ ਹੈ, ਉਹ ਸਾਰਿਆਂ ਨੂੰ ਇਹਦੇ ਬਾਰੇ ਪੂਰੇ ਜਾਣਕਾਰੀ ਜਿਵੇਂ ਆਪਾਂ ਸਕੂਲਾਂ ਕਾਲਜਾਂ 'ਚ ਦਿੰਦੇ ਹਾਂ ਉੱਦਾਂ ਹੀ ਉਹਨਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਫਿਰ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਅੱਗੇ ਜਾ ਕੇ ਆਪਣੇ ਪਿੰਡ ਦੇ ਵਿੱਚ ਪਹਿਲਾਂ ਆਪਣੇ ਪੰਚਾਂ ਨੂੰ, ਹੁਣ ਇਕੱਲੇ ਸਰਪੰਚ ਨਹੀਂ ਸੱਦੇ, ਉੱਥੇ ਜਿਹੜੇ ਪੰਚਾਇਤ ਸੈਕਟਰੀ ਆ ਉਹ ਵੀ ਆ ਜਾਂਦੇ ਆ, ਕਿਉਂਕਿ ਉਹ ਜਿਹੜੀ ਹੈ ਫਿਰ ਉਹਨਾਂ ਦਾ ਜਿੰਮਾ ਲਾਇਆ ਜਾਂਦਾ ਕਿ ਤੁਸੀਂ ਆਪਣੇ ਪਿੰਡ ਦੇ ਵਿੱਚ ਜਾਣਕਾਰੀ ਪਹੁੰਚਾਉਣੀ। ਬਿਲਕੁਲ, ਮਤਲਬ ਇਹ ਹਰ ਲੈਵਲ 'ਤੇ ਇਹ ਸਰਕਾਰ ਵੱਲੋਂ ਯਤਨ ਕੀਤੇ ਜਾ ਰਿਹਾ ਕਿ ਗਾਹਕ ਨੂੰ ਸੁਚੇਤ ਕੀਤਾ ਜਾਵੇ, ਖਪਤਕਾਰ ਕਿਤੇ ਕਿਸੇ ਤਰ੍ਹਾਂ ਦਾ ਧੋਖਾਧੜੀ ਦਾ ਸ਼ਿਕਾਰ ਨਾ ਹੋਵੇ। ਅਤੇ ਰਕੇਸ਼ ਮਹਿਤਾ ਜੀ, ਜਿਸ ਤਰ੍ਹਾਂ ਹੋਰ ਛੋਟੇ ਛੋਟੀਆਂ ਗੱਲਾਂ ਨੇ, ਗਾਹਕ ਖਪਤਕਾਰ ਨਾਲ ਜੁੜੀਆਂ, ਕਿਸੇ ਵਸਤੂ ਦੀ ਡੇਟ ਚੈੱਕ ਕਰਨਾ ਜੇ ਐਕਸਪਾਇਰੀ ਹੈ ਤਾਂ ਉਹਨੂੰ ਨਹੀਂ ਖਰੀਦਣਾ ਜਾਂ ਉਹਦੇ ਬਾਰੇ ਜਾਗਰੂਕ ਕਰਨਾ, ਜਾਂ ਹੋਰ ਛੋਟੇ ਛੋਟੇ ਕਿਹੜੇ ਅਧਿਕਾਰ ਹੈ ਹੋਰ ਗਾਹਕ ਦੇ, ਖਪਤਕਾਰ ਦੇ, ਜਿੱਥੋਂ ਸੁਚੇਤ ਰਹੇ? ਦੇਖੋ, ਇੱਕ ਗਾਹਕ ਦੇ ਬਹੁਤ ਸਾਰੇ ਅਧਿਕਾਰ ਹੈਗੇ ਨੇ। ਸਭ ਤੋਂ ਵੱਡਾ ਉਹਦਾ ਅਧਿਕਾਰ ਹੈ ਜਾਣਨ ਦਾ ਅਧਿਕਾਰ, ਉਹ ਬਾਰਗੇਨਿੰਗ ਕਰਨ ਦਾ ਅਧਿਕਾਰ। ਗਾਹਕ ਨੂੰ ਇੱਕ ਪੂਰਾ ਅਧਿਕਾਰ ਹੈਗਾ ਵਾ ਕਿ ਉਹ ਚੀਜ਼ ਦੀ ਜਿਹੜਾ ਪ੍ਰੋਡਕਟ ਦੀ ਜਿਹੜੀ ਕੁਆਲਿਟੀ ਹੈ ਉਹਨੂੰ ਜਾਂਚੇ, ਪਰਖੇ, ਜੇਕਰ ਉਸਦੇ ਨਾਲ ਕਿਸੇ ਵੀ ਤਰ੍ਹਾਂ ਦਾ ਧੋਖਾ ਹੁੰਦਾ ਵਾ, ਮੰਨ ਲਓ ਉਸਨੂੰ ਘੱਟ ਤੋਲ ਕੇ ਕੋਈ ਚੀਜ਼ ਦਿੱਤੀ ਜਾ ਰਹੀ ਹੈ ਜਾਂ ਕੋਈ ਚੀਜ਼ ਇਸ ਤਰ੍ਹਾਂ ਦਾ ਪ੍ਰੋਡਕਟ ਨੂੰ ਦਿੱਤਾ ਜਾ ਰਿਹਾ ਜਿਹੜਾ ਕਿ ਐਕਸਪਾਇਰੀ ਡੇਟ ਉਹਦੀ ਲੰਘ ਚੁੱਕੀ ਹੈ, ਤਾਂ ਗਾਹਕ ਕੀ ਕਰ ਸਕਦਾ ਹੈਗਾ ਵਾ? ਉਹ ਕੰਜ਼ਿਊਮਰ ਫੋਰਮ 'ਚ ਜਾ ਸਕਦਾ ਵਾ, ਹਰ ਇੱਕ ਜ਼ਿਲ੍ਹੇ 'ਚ ਕੰਜ਼ਿਊਮਰ ਫੋਰਮ ਬਣਾਇਆ ਗਿਆ ਵਾ, ਉੱਥੇ ਜਾ ਕੇ ਉਹ ਆਪਣੀ ਸ਼ਿਕਾਇਤ ਦਰਜ ਕਰਵਾ ਸਕਦਾ ਵਾ ਕੰਜ਼ਿਊਮਰ ਫੋਰਮ 'ਚ ਸ਼ਿਕਾਇਤ ਦਰਜ ਕਰਵਾਉਣ ਲਈ। ਪਰ ਇੱਕ ਸ਼ਰਤ ਇਹ ਵੀ ਹੈ ਕਿ ਤੁਹਾਡੇ ਕੋਲ ਜਿਹੜਾ ਵਾ ਉਸ ਪ੍ਰੋਡਕਟ ਦਾ ਬਿੱਲ ਹੋਣਾ ਜ਼ਰੂਰੀ ਹੈ। ਇਹ ਪਹਿਲਾਂ ਸੀ ਗੱਲ ਕਰ ਚੁੱਕੇ ਔਨਲਾਈਨ ਬਾਰੇ, ਤੁਸੀਂ ਮੈਂ ਇੱਕ ਮਿੰਟ ਜਾਂਦੇ ਬਸ ਕਿ ਔਨਲਾਈਨ ਖਰੀਦਦਾਰੀ ਵੇਲੇ ਗਾਹਕ ਕਿਵੇਂ ਸੁਚੇਤ ਰਹੇ? ਦੇਖੋ, ਔਨਲਾਈਨ ਖਰੀਦਦਾਰੀ ਬਾਰੇ ਤਾਂ ਸਾਨੂੰ ਬਹੁਤ ਮਤਲਬ ਜ਼ਿਆਦਾ ਅਵੇਅਰ ਹੋਣ ਦੀ ਲੋੜ ਹੈ, ਕਿਉਂਕਿ ਸਾਡੇ ਨਾਲ ਇਹ ਵੀ ਧੋਖਾ ਹੋ ਸਕਦਾ ਕਿ ਸਾਨੂੰ ਕੋਈ ਇੱਦਾਂ ਦਾ ਲਿੰਕ ਆ ਜਾਵੇ ਜਿਹੜਾ ਕਿ ਸਾਡੇ ਨਾਲ ਫਰੋਡ ਕਰ ਰਿਹਾ ਹੋਵੇ, ਤੇ ਅਸੀਂ ਉਸ ਤੋਂ ਬਚਣ ਲਈ ਕੀ ਕਰ ਸਕਦੇ ਹੈਗੇ ਕਿ ਸਾਨੂੰ ਜਿਹੜਾ ਹੈਗਾ ਬੜਾ ਹੀ ਧਿਆਨ ਦੇ ਨਾਲ ਪਹਿਲਾਂ ਜਾਂਚ ਪਰਖ ਕਰ ਲੈਣੀ ਚਾਹੀਦੀ ਹੈ ਕਿ ਅਸੀਂ ਜਿੱਥੇ ਪੇਮੈਂਟ ਕਰਨ ਜਾ ਰਹੇ ਹਾਂ ਕਿ ਉਹ ਸਾਈਟ ਜਿਹੜੀ ਹੈਗੀ ਰਿਲਾਇਬਲ ਹੈਗੀ ਹੈ ਜਾਂ ਫਿਰ ਨਹੀਂ ਹੈਗੀ ਹੈ, ਅਤੇ ਇਹਨਾਂ ਚੀਜ਼ਾਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ। ਕਈ ਵਾਰੀ ਸਾਨੂੰ ਇਹ ਵੀ ਆ ਜਾਂਦਾ ਕਿ ਤੁਹਾਡੀ KYC ਡਿਟੇਲ ਅਸੀਂ ਜਿਹੜੀ ਹੈਗੀ ਹੈ ਉਹ ਕੀ ਕਹਿੰਦੇ ਆ ਅਸੀਂ ਉਹਨੂੰ ਵੈਰੀਫਾਈ ਕਰਨਾ ਹੈਗਾ ਵਾ, ਸਾਡੀ ਬੈਂਕ ਦੀ ਡਿਟੇਲ, ATM ਕਾਰਡ ਦੀ ਡਿਟੇਲ ਲਈ ਜਾਂਦੀ ਹੈ, ਪਰ ਬਾਅਦ 'ਚ ਸਾਨੂੰ ਪਤਾ ਚੱਲਦਾ ਕਿ ਸਾਡੇ ਤੋਂ ਜਿਹੜੇ ਪੈਸੇ ਜਿਹੜੇ ਖਾਤੇ 'ਚੋਂ ਨਿਕਲ ਗਏ ਨੇ। ਮਤਲਬ ਉਹਦੇ ਲਈ ਵੀ ਬਹੁਤ ਜ਼ਿਆਦਾ ਅਵੇਅਰ ਹੋਣ ਦੀ ਲੋੜ ਹੈ। ਡਰਵਾਲ ਸਾਹਿਬ, ਤੁਸੀਂ ਸੰਖੇਪ ਦੇ ਵਿੱਚ ਦਰਸ਼ਕਾਂ ਨੂੰ ਇਹਦੇ ਬਾਰੇ ਜਾਗਰੂਕ? ਮੈਂ ਇੱਕ ਦੋ ਗੱਲਾਂ ਦੱਸਦਾਂ ਕਿ ਇੱਕ ਤਾਂ ਜਿਹੜਾ ਹੈ ਭਾਰਤ ਦੇ ਵਿੱਚ ਮੇਕ ਇਨ ਇੰਡੀਆ ਮੁਹਿੰਮ ਜਿਹੜੀ ਹੈ ਉਹ ਚੱਲ ਰਹੀ ਹੈ, ਕਿਉਂਕਿ ਭਾਰਤ ਦੇ ਵਿੱਚ ਇਸ ਲਈ ਦੁਨੀਆ ਦੇ ਵਿੱਚ ਜੇ ਖਾਸ ਕਰ ਮੈਂ ਇਲੈਕਟ੍ਰੋਨਿਕਸ ਜਾਂ ਸੋਲਰ ਦੀ ਗੱਲ ਕਰਾਂ ਤਾਂ ਵਧੀਆ ਪ੍ਰੋਡਕਟ ਬਣ ਰਹੇ ਹਨ, ਅਤੇ ਜਦੋਂ ਅਸੀਂ ਵਿਦੇਸ਼ ਦਾ ਸਮਾਨ ਖਰੀਦਦੇ ਹਾਂ ਤਾਂ ਇੰਨਾ ਕੁ ਹੋਣਾ ਚਾਹੀਦਾ
ਕਿ ਉਹ ਜਿਹੜਾ ਹੈ ਸਾਡਾ ਪੈਸਾ ਵਿਦੇਸ਼ਾਂ 'ਚ ਆਉਂਦਾ, ਹਾਂਜੀ, ਉਦਯੋਗ ਵਿਦੇਸ਼ਾਂ 'ਚ ਲੱਗਦਾ ਅਤੇ ਉੱਥੇ ਰੁਜ਼ਗਾਰ ਵਿਦੇਸ਼ਾਂ ਨੂੰ ਮਿਲਦਾ ਹੈ। ਅਤੇ ਇਹ ਹਰ ਜਿਹੜਾ ਖਪਤਕਾਰ ਨੂੰ ਸੋਚ ਲੈਣਾ ਚਾਹੀਦਾ ਕਿ ਉਹਨੂੰ ਭਾਰਤ ਦਾ ਬਣਿਆ ਪ੍ਰੋਡਕਟ ਖਰੀਦਣਾ, ਕਿਉਂਕਿ ਜੇ ਅਸੀਂ ਵਿਦੇਸ਼ਾਂ ਦਾ ਪ੍ਰੋਡਕਟ ਖਰੀਦਦੇ ਹਾਂ ਤਾਂ ਸਮਝ ਲਓ ਆਪਣੇ ਆਉਣ ਵਾਲੀ ਪੀੜ੍ਹੀ ਲਈ ਇੱਕ ਬੇਰੁਜ਼ਗਾਰੀ ਪੈਦਾ ਕਰਦੇ ਹਾਂ। ਬਹੁਤ ਵਧੀਆ। ਅਤੇ ਇੱਕ ਮੈਂ ਹੋਰ ਦੱਸ ਦੇਵਾਂ ਕਿ ਅਸੀਂ ਦੋ ਤਿੰਨ ਗੱਲਾਂ ਦੀ ਗੱਲ ਕੀਤੀ ਹੈ, ਇੱਥੇ ਹਾਲਮਾਰਕ ਦੀ ਗੱਲ ਕੀਤੀ ਹੈ, BIS ਦੀ ਗੱਲ ਕੀਤੀ ਹੈ, ਅਤੇ ਉੱਥੇ ਇਕੱਲੇ ਨਿਸ਼ਾਨ 'ਤੇ ਨਹੀਂ ਜਾਣਾ। ਗਾਹਕਾਂ ਨੂੰ ਇਹ ਹੈ ਕਿ ਆਪਣੇ ਮੋਬਾਈਲ 'ਤੇ ਐਪ ਡਾਊਨਲੋਡ ਕਰੋ, ਉੱਥੇ ਭਰੋ, ਤੁਹਾਡੇ ਮੋਬਾਈਲ ਦੀ ਗਰੰਟੀ ਹੈ ਅਤੇ ਉਹਨੂੰ ਤੁਸੀਂ ਚੈੱਕ ਕਰੋ ਭਰ ਕੇ, ਚਾਹੇ ਇਲੈਕਟ੍ਰੋਨਿਕ ਹੈ। ਰਿਵਾਲ ਸਾਹਿਬ, ਬਹੁਤ ਵਧੀਆ ਤੁਸੀਂ ਜਾਣਕਾਰੀ ਦੇ ਰਹੇ ਹੋ, ਔਰ ਇਹਦੇ ਨਾਲ ਸਾਡੇ ਗਾਹਕ ਜ਼ਰੂਰ ਸੁਚੇਤ ਹੋਣਗੇ ਕਿ ਆਪਣੀ ਜਿਹੜੀ ਜਾਣਕਾਰੀ ਹੈ ਉਹਨੂੰ ਕੰਪਲੀਟ ਕਰਦੇ ਹੋਏ। ਅਤੇ ਮੈਂ ਇਸ ਪ੍ਰੋਗਰਾਮ 'ਚ ਤੁਹਾਡੀ ਇਸ ਸ਼ਮੂਲੀਅਤ ਵਾਸਤੇ ਤੁਹਾਡਾ ਬਹੁਤ ਸ਼ੁਕਰਾਨਾ ਕਰਦੀ ਹਾਂ। ਰਕੇਸ਼ ਮਹਿਤਾ ਜੀ ਅਤੇ ਸੰਜੀਵਨ ਸਿੰਘ ਡਡਵਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ ਤੁਹਾਡਾ।